ਪ੍ਰਾਈਮ ਏਸ਼ੀਆ ਟੈਲੀਵਿਜ਼ਨ ਵੇਖ ਰਹੇ ਸਮੁੱਚੇ ਦਰਸ਼ਕਾਂ ਨੂੰ ਦਵਿੰਦਰ ਸਿੰਘ ਬੈਨੀਪਾਲ ਵੱਲੋਂ ਪਿਆਰ ਅਤੇ ਅਦਬ ਸਹਿਤ ਸਤਿ ਸ਼੍ਰੀ ਅਕਾਲ। ਪ੍ਰਾਈਮ ਟਾਈਮ ਵਿਦ ਬੈਨੀਪਾਲ ਵਿੱਚ ਤੁਹਾਡਾ ਸਭਨਾਂ ਦਾ ਹਾਰਦਿਕ ਸਵਾਗਤ ਹੈ। ਦੋਸਤੋ, ਬੀਤੇ ਦਿਨੀ BC ਸਰਕਾਰ ਵੱਲੋਂ ਆਪਣਾ ਪਹਿਲਾ ਭਾਅ ਪਲੇਠਾ ਬਜਟ ਪੇਸ਼ ਕਰ ਦਿੱਤਾ ਗਿਆ। ਇਸ ਬਜਟ ਨੂੰ ਲੈ ਕੇ ਵੱਖੋ ਵੱਖ ਲੋਕਾਂ ਦੀ ਵੱਖੋ ਵੱਖ ਰਾਏ ਹੈ, ਪਰ ਇਸ ਗੱਲ ਦੇ ਵਿੱਚ ਜ਼ਰੂਰ ਇੱਕ ਸੁਰਤਾ ਬਣਦੀ ਹੈ ਕਿ ਆਮ ਲੋਕਾਂ ਦਾ, ਮਿਡਲ ਕਲਾਸ ਦੇ ਲੋਕਾਂ ਦਾ ਇਹ ਬਜਟ ਹੈ। ਸੋ BC ਸਰਕਾਰ ਦੇ ਆਨਰੇਬਲ ਮਿਨਿਸਟਰ ਜਿਨੀ ਸਿਮਸ ਅੱਜ ਸਾਡੇ ਨਾਲ ਨੇ। ਇਸ ਬਜਟ ਦੇ ਮੁਤਾਲਕ ਉਹ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਵਾਸਤੇ ਉਚੇਚੇ ਤੌਰ 'ਤੇ ਸਟੂਡੀਓ ਵਿੱਚ ਸਾਡੇ ਸੱਦੇ ਨੂੰ ਕਬੂਲ ਕਰਦਿਆਂ ਆ ਗਏ ਨੇ। ਆਓ ਸਭ ਤੋਂ ਪਹਿਲਾਂ ਆਨਰੇਬਲ ਮਿਨਿਸਟਰ ਦਾ ਸਵਾਗਤ ਕਰਦੇ ਹਾਂ ਅਤੇ ਫਿਰ ਇਸ ਬਜਟ ਦੇ ਨਾਲ ਸੰਬੰਧਿਤ ਕੁਝ ਗੱਲਾਂ ਬਾਤਾਂ ਅੱਜ ਦੇ ਪ੍ਰੋਗਰਾਮ ਦੌਰਾਨ ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕੀਤੀ ਜਾਏਗੀ। ਜਿਨੀ ਜੀ, ਜੀਆਂ ਨੂੰ ਸਵਾਗਤ। ਥੈਂਕ ਯੂ, ਸਤਿ ਸ਼੍ਰੀ ਅਕਾਲ, ਸਾਰੇ ਸਰੋਤਿਆਂ ਨੂੰ ਵੀ ਸਤਿ ਸ਼੍ਰੀ ਅਕਾਲ ਜੀ। ਜਿਨੀ ਜੀ, ਬਜਟ ਪੇਸ਼ ਕੀਤਾ ਤੁਸੀਂ, ਪਹਿਲਾ ਬਜਟ ਪੇਸ਼ ਕੀਤਾ, ਇਸ ਦੇ ਵਿੱਚ ਸਭ ਤੋਂ ਪਹਿਲਾਂ ਮੈਨੂੰ ਇਹ ਦੱਸੋ ਕਿ ਕੀ ਪ੍ਰਭਾਵ ਗਿਆ ਆਮ ਲੋਕਾਂ ਦਾ? ਦੇਖੋ, ਜਦੋਂ ਬਜਟ ਪੜ੍ਹ ਰਹੀ ਸੀਗੀ, ਸਾਨੂੰ ਵੀ ਪਹਿਲਾਂ ਬਜਟ ਤਾਂ ਬਾਹਲਾ ਨਹੀਂ ਪਤਾ ਹੁੰਦਾ। ਜਿਹੜੀਆਂ ਮੋਟੀਆਂ ਮੋਟੀਆਂ ਸੁਰਖੀਆਂ ਉਹਨਾਂ ਦਾ ਥੋੜ੍ਹਾ ਕੁ ਪਤਾ ਹੁੰਦਾ, ਪਰ ਡੀਟੇਲਸ ਦਾ ਨਹੀਂ ਪਤਾ ਹੁੰਦਾ। ਕਰਕੇ ਇਸ ਕਰਕੇ ਵੀ ਜਿਹੜੇ ਕੈਬਨਿਟ ਮਿਨਿਸਟਰ ਆ, ਉਹ ਆਪਣਾ ਕੋਈ ਪਰਸਨਲ ਗੇਨ ਨਾ ਕਰ ਲੈਣ, ਸਭ ਕੁਛ ਜਾਣ ਕੇ ਵੀ ਬਜਟ ਵਿੱਚ ਕੀ ਆ। ਪਰ ਜਦੋਂ ਬਜਟ ਪੜ੍ਹੀ ਗਈ ਤੇ ਹਾਈਲਾਈਟ ਸੁਣੀਆਂ, ਮੈਂ ਕਹਿ ਦਿੰਦੀ ਮੈਨੂੰ ਆਪ ਨੂੰ ਇੰਨੀ ਖੁਸ਼ੀ ਹੋਈ ਨਾ, ਦੋ ਤਿੰਨ ਥਾਂ ਸੀਗੇ ਜਿੱਥੇ ਮੇਰਾ ਮਨ ਇੰਨਾ ਭਰ ਗਿਆ। ਮੈਂ ਕਿਹਾ ਵੀ ਇੰਨੇ ਸਾਲ ਹੋ ਗਏ ਆ ਮਿਹਨਤ ਕਰਦਿਆਂ ਨੂੰ, ਐਡਵੋਕੇਸੀ ਕਰਦਿਆਂ ਨੂੰ, ਵੀ ਸਾਡੇ ਮੋਹਰੇ ਸਾਡੇ ਸੂਬੇ ਦੇ ਵਿੱਚ ਇਸ ਤਰ੍ਹਾਂ ਦੀ ਬਜਟ ਆਵੇ ਜਿਹਦੇ ਵਿੱਚ ਸਭ ਤੋਂ ਗੱਬੇ ਨਜ਼ਰੀਏ ਦੇ ਵਿੱਚ ਰੱਖ ਕੇ ਆਮ ਇਨਸਾਨ ਨੂੰ, ਜਿਹੜੇ ਕੰਮ ਕਰਦੇ, ਸਵੇਰ ਨੂੰ ਉੱਠ ਕੇ ਰੋਟੀ ਕਮਾਉਣ ਜਾਂਦੇ, ਘਰ ਆਉਂਦੇ ਆ, ਉਹਨਾਂ ਦੇ ਮੋਹਰੇ ਇੰਨੀਆਂ ਮੁਸ਼ਕਲਾਂ ਸੀਗੀਆਂ, ਵੀ ਉਹਨਾਂ ਦੇ ਲਈ ਬਜਟ ਬਣੇ। ਤੇ ਖੁਸ਼ੀ ਇਹ ਹੈਗੀ ਆ ਵੀ ਸਾਰੇ ਮੀਡੀਆ ਪੰਡਿਟਸ ਤੇ ਬਾਕੀ ਬਿਜ਼ਨਸ ਕਮਿਊਨਿਟੀ ਨੇ ਵੀ ਇਹ ਕਿਹਾ, ਬਜਟ ਨੂੰ ਬਹੁਤ ਵਧੀਆ ਮਾਰਕ ਦਿੱਤੇ ਆ, ਕਿਹਾ ਵੀ ਇਹ ਬਜਟ ਸਾਰੇ BCਆਂ ਲਈ ਹੈਗੀ ਆ, ਸਿਰਫ ਟੌਪ 2% ਲਈ ਨਹੀਂ। ਤੇ ਤੁਹਾਨੂੰ ਪਤਾ ਵੀ ਜਦੋਂ ਲੀਡਰਸ਼ਿਪ ਰੇਸ ਲਿਬਰਲ ਦੀ ਚੱਲ ਰਹੀ ਸੀਗੀ, ਉਦੋਂ ਐਂਡਰੂ ਵਿਲਕਿਨਸਨ ਜਿਹੜਾ ਹੁਣ ਲੀਡਰ ਬਣਿਆ ਆ ਓਪੋਜੀਸ਼ਨ ਦਾ, ਉਹਨੇ ਕਿਹਾ ਸੀਗਾ ਵੀ ਜਦੋਂ ਉਹਨਾਂ ਦੀ ਸਰਕਾਰ ਸੀਗੀ, ਅਸੀਂ 30 ਮੀਲ ਉੱਪਰ ਉੱਪਰੋਂ ਲੋਕਾਂ ਨੂੰ ਦੇਖਦੇ ਸੀਗੇ, ਅਸੀਂ ਲੋਕਾਂ ਦਾ ਦਰਦ ਨਹੀਂ ਸਮਝ ਸਕਦੇ ਵੀ ਉਹਨਾਂ ਦੇ ਮੋਹਰੇ ਕੀ ਸਮੱਸਿਆ ਸੀਗੀਆਂ। ਤੇ ਗੈਰੀ ਮੇਸਨ ਨੇ ਲਿਖਿਆ ਵੀ ਇਹ ਬਜਟ ਐਸੀ ਹੈਗੀ ਆ ਜਿਹੜੀ ਲੋਕਾਂ ਦੇ ਦੁੱਖ, ਉਹਨਾਂ ਦੀ ਮੁਸ਼ਕਲਾਂ ਸਮਝ ਕੇ ਬਣਾਈ ਗਈ ਆ। ਇਸ ਕਰਕੇ ਬਹੁਤ ਗਰਵ ਹੈਗਾ ਆ ਖੈਰੋਲ ਜੇਮਸ ਤੇ ਪ੍ਰੀਮੀਅਰ ਤੇ ਸਾਰੀ ਕੈਬਨਿਟ ਤੇ ਖੋਕਸ ਤੇ ਵੀ ਇਹ ਬਜਟ ਅਸੀਂ ਪਹਿਲਾਂ ਪੇਸ਼ ਕੀਤੀ ਆ। ਜਿਨੀ ਜੀ, ਹੁਣੇ ਤੁਸੀਂ ਕਿਹਾ ਕਿ ਪਹਿਲਾਂ ਸਾਨੂੰ ਵੀ ਬਹੁਤਾ ਨਹੀਂ ਪਤਾ ਹੁੰਦਾ, ਫਿਰ ਅਸਲ ਦੇ ਵਿੱਚ ਬਜਟ ਬਣਾਉਣ ਦੇ ਸਮੇਂ ਫਾਈਨਾਂਸ ਮਿਨਿਸਟਰ ਸਲਾਹ ਕੀ ਤੋਂ ਲੈਂਦੇ ਜੀ, ਕਿਹਨੂੰ ਪਤਾ ਹੁੰਦਾ? ਦੇਖੋ, ਸਲਾਹ ਤਾਂ ਸਾਰੇ ਹੀ ਦਿੰਦੇ ਨੇ। ਅੱਛਾ, ਪਰ ਇਹ ਨਹੀਂ ਪਤਾ ਹੁੰਦਾ ਵੀ ਐਂਡ ਤੇ ਜਾ ਕੇ ਕੀ ਆਉਣਾ ਆ। ਸਲਾਹ ਦੇਖ ਲਓ, ਬਿਜ਼ਨਸ ਕਮਿਊਨਿਟੀ ਨਾਲ ਵੀ ਉਹਨਾਂ ਨੇ ਮੀਟਿੰਗ ਕੀਤੀਆਂ, ਬਹੁਤ ਸਾਰੀਆਂ ਮੀਟਿੰਗ ਚੱਲਦੀਆਂ ਹੁੰਦੀਆਂ ਆ। ਪਰ ਕਈ ਚੀਜ਼ਾਂ ਐਸੀਆਂ ਬਜਟ ਵਿੱਚ ਹੁੰਦੀਆਂ ਆ, ਜੇ ਕੋਈ ਟੈਕਸ ਲੋ ਚੇਂਜਸ ਹੋਣ ਇੱਦਾਂ ਦੀ, ਉਹਨਾਂ ਦਾ ਵੀ ਸਾਨੂੰ ਪਤਾ ਸੀਗਾ ਵੀ ਚਾਈਲਡ ਕੇਅਰ ਦਾ ਬਹੁਤ ਵੱਡਾ ਰੋਲ ਹੋਊਗਾ, ਹਾਊਸਿੰਗ ਮਾਰਕੀਟ, ਹਾਊਸਿੰਗ ਅਫੋਰਡੇਬਿਲਿਟੀ ਦਾ ਬਹੁਤ ਵੱਡਾ ਰੋਲ ਹੋਊਗਾ, ਐਜੂਕੇਸ਼ਨ ਦਾ, ਸਾਡੇ ਬਜ਼ੁਰਗਾਂ ਦਾ ਰੋਲ ਹੋਊਗਾ, ਪਰ ਇਹ ਨਹੀਂ ਸੀ ਪਤਾ ਵੀ ਉਹ ਕੀ ਹੋਊਗਾ। ਸੋ ਇਸ ਕਰਕੇ ਉਹ ਸਭ ਕੁਛ ਸੀਕ੍ਰੇਟ ਰੱਖਿਆ ਜਾਂਦਾ ਆ ਐਂਡ ਤੇ ਜਾ ਕੇ। ਪਰ ਐਤਕੀ ਜਦੋਂ ਬਜਟ ਪੜ੍ਹੀ ਆ, ਬਹੁਤ ਖੁਸ਼ੀ ਹੋਈ। ਪਰ ਮੈਂ ਪਿਛਲੇ ਕਈ ਵਾਰੀ ਬਜਟ ਲੋਕਅਪ ਵਿੱਚ ਵੀ ਰਹੀ ਹਾਂ, ਜਦੋਂ ਮੈਂ ਟੀਚਰਾਂ ਦੀ ਪ੍ਰਧਾਨ ਸੀਗੀ, ਉਦੋਂ ਤਾਂ ਅਸੀਂ ਬਜਟ ਵਿੱਚ ਜਾ ਕੇ ਇਹ ਟੋਲੀਦਾ ਸੀਗਾ ਵੀ ਸਾਨੂੰ ਕਿਤੇ ਐਜੂਕੇਸ਼ਨ ਲਈ $10, $20, $100 ਵੀ ਮਿਲੇ, $1,000 ਵੀ ਵਾਧਾ ਹੋਇਆ ਦੇਖੀਏ। ਪਰ ਵਾਜੇ ਵੇਲੇ ਇੱਦਾਂ ਦੇਖੀਦਾ ਸੀਗਾ ਜਿਹੜਾ ਵੀ ਇਨਫਲੇਸ਼ਨ ਆ ਉਹ ਵੀ ਨਹੀਂ ਸੀ ਖਬਰ ਕੀਤਾ ਜਾਂਦਾ, ਤੇ ਕੱਟ ਹੋਰ ਵੀ ਵਿੱਚ ਸੀਗੇ। ਆਹ ਬਜਟ ਹੈਗੀ ਆ ਜਿਸ ਨੇ ਐਨ ਸਕੂਲਾਂ ਦੇ ਵਿੱਚ, ਹਸਪਤਾਲਾਂ ਦੇ ਵਿੱਚ, ਆਪਣੇ ਚਾਈਲਡ ਕੇਅਰ ਦੇ ਵਿੱਚ ਤੇ ਘਰਾਂ ਦੇ ਵਿੱਚ ਕਾਫੀ ਇਨਵੈਸਟਮੈਂਟ ਕੀਤੀ। ਹੁਣ ਤੁਸੀਂ ਉਚੇਚੇ ਤੌਰ ਤੇ ਚਾਈਲਡ ਕੇਅਰ ਦੀ ਗੱਲ ਕੀਤੀ ਹੈ, ਜਿਹੜੇ ਇਸ ਵਕਤ ਵੇਖ ਰਹੇ ਨੇ, ਜਿਨ੍ਹਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ ਇਸ ਸਰਵਿਸ ਦੀ, ਉਹਨਾਂ ਦੇ ਬਾਰੇ ਥੋੜ੍ਹਾ ਵਿਸਥਾਰ ਦਿਓ ਜੀ, ਚਾਈਲਡ ਕੇਅਰ ਦੇ ਵਿੱਚ ਕੀ ਕੀਤਾ ਗਿਆ? ਦੇਖੋ, ਸਭ ਤੋਂ ਪਹਿਲਾਂ ਤਾਂ ਹੈ ਨਾ $1 billion ਕਹਿਣਾ ਸੌਖਾ ਆ, ਪਰ ਬਹੁਤ ਵੱਡੀ ਰਕਮ ਹੈਗੀ ਆ। ਪਹਿਲੀ ਵਾਰੀ BC ਦੇ ਹਿਸਟਰੀ ਵਿੱਚ ਇੰਨੀ ਵੱਡੀ ਰਕਮ ਅਲੋਕੇਟ ਕੀਤੀ ਗਈ ਆ ਚਾਈਲਡ ਕੇਅਰ ਦੇ ਲਈ। ਇਹਦੇ ਨਾਲ ਨਵੇਂ ਚਾਈਲਡ ਕੇਅਰ ਸੈਂਟਰਸ ਵੀ ਬਣਨਗੇ, ਜਿਹੜੇ ਚਾਈਲਡ ਕੇਅਰ ਐਜੂਕੇਟਰਸ ਹੁੰਦੇ ਆ, ਲਾਈਸੈਂਸਡ ਹੁੰਦੇ ਆ, ਉਹਨਾਂ ਨੂੰ ਵੀ ਟ੍ਰੇਨਿੰਗ ਮਿਲਣਗੀ।
ਹੋਰ ਲਾਇਸੈਂਸਿਸ ਵੀ ਮਿਲਣਗੇ ਜਿਹੜੇ ਘਰਾਂ 'ਚੋਂ ਵੀ ਡੇਅ ਕੇਅਰ ਚਲਾਉਂਦੇ ਆ ਉਹਨਾਂ ਨੂੰ ਵੀ ਮੌਕਾ ਮਿਲੂਗਾ ਲਾਇਸੈਂਸ ਲੈਣ ਦਾ ਅਤੇ ਉਹਨਾਂ ਦੀ ਮਦਦ ਵੀ ਕੀਤੀ ਜਾਊਗੀ। ਪਰ ਸਭ ਤੋਂ ਵੱਡੀ ਗੱਲ ਇਹ ਇਹਦੇ ਵਿੱਚ ਹੈਗੀ ਆ, ਦਿਸ ਇਜ਼ ਦ ਬਿਗਿਨਿੰਗ, ਇਹ ਸ਼ੁਰੂਆਤ ਹੈਗੀ ਆ ਯੂਨੀਵਰਸਲ ਚਾਇਲਡ ਕੇਅਰ। ਜਿੱਦਾਂ ਅਸੀਂ ਕਹੀਦਾ ਹੈਲਥ ਕੇਅਰ ਇਜ਼ ਯੂਨੀਵਰਸਲ ਸਾਡੇ ਮੁਲਕ ਦੇ ਵਿੱਚ, ਉਸੇ ਹੀ ਤਰ੍ਹਾਂ ਸਾਡੇ ਸੂਬੇ ਦੇ ਵਿੱਚ ਪਹਿਲਾ ਸੂਬਾ ਹੈਗਾ ਆ ਜਿੱਥੇ ਯੂਨੀਵਰਸਲ ਚਾਇਲਡ ਕੇਅਰ ਦੀ ਸ਼ੁਰੂਆਤ ਹੋ ਗਈ ਆ। ਹੁਣ ਜਿਸ ਪਰਿਵਾਰ ਦੇ ਵਿੱਚ ਆਮਦਨ 45,000 ਤੋਂ ਘੱਟ ਆ ਉਹਨਾਂ ਨੂੰ ਖਰਚਾ ਨਹੀਂ ਦੇਣਾ ਪੈਣਾ ਚਾਇਲਡ ਕੇਅਰ ਦਾ, ਅਤੇ ਜਿਨ੍ਹਾਂ ਦੀ ਫਿਰ 80,000 ਤੋਂ ਥੱਲੇ ਆ, 50 ਤੋਂ 80 ਤੱਕ, ਉਹਨਾਂ ਦੇ ਲਈ ਕਾਫੀ ਵੱਡੀ ਸਬਸਿਡੀ ਹੈਗੀ ਆ ਜਿਹਦੇ ਨਾਲ ਕਾਫੀ ਰਿਡਕਸ਼ਨ ਮਿਲ ਜਾਣੇ ਆ ਵੀ ਜਿੰਨੇ ਉਹ ਪੈਸੇ ਦਿੰਦੇ ਆ। ਸੋ ਇਹ ਜਦੋਂ ਅਸੀਂ ਸਭ ਕੁਝ ਦੇਖੀਦਾ ਹੈ ਤਾਂ ਬਹੁਤ ਖੁਸ਼ੀ ਹੁੰਦੀ ਆ। ਅਤੇ ਇਹ $1 billion ਇਨਵੈਸਟਮੈਂਟ, ਜਿਸ ਤਰ੍ਹਾਂ ਜੌਨ ਹੋਗਨ ਨੇ ਕਿਹਾ ਆ, ਦਿਸ ਇਜ਼ ਓਨਲੀ ਦ ਬਿਗਿਨਿੰਗ, ਹਾਲੇ ਬਹੁਤ ਕੁਛ ਕਰਨ ਵਾਲਾ ਆ। ਪਰ ਇਹਦੇ ਨਾਲ ਜਦੋਂ ਅਸੀਂ ਬੱਚਿਆਂ ਵਿੱਚ ਇਨਵੈਸਟਮੈਂਟ ਕਰਦੇ ਹਾਂ, ਬੱਚਿਆਂ ਉਹ ਇਨਵੈਸਟਮੈਂਟ ਸਾਨੂੰ ਹੈਲਥ ਕੇਅਰ ਦੇ ਵਿੱਚ ਵੀ ਫਾਇਦਾ ਹੁੰਦਾ ਆ, ਪੁਲਿਸਿੰਗ ਵਿੱਚ ਵੀ ਗਾਂ ਫਾਇਦਾ ਹੁੰਦਾ ਆ, ਇਨਫੋਰਸਮੈਂਟ ਵਿੱਚ ਵੀ ਫਾਇਦਾ ਹੁੰਦਾ ਆ, ਅਤੇ ਪਰਿਵਾਰਾਂ ਦੇ ਉੱਪਰ ਵੀ ਉਹਨਾਂ ਦੀ ਵੀ ਮਦਦ ਆ ਜਾਂਦੀ ਆ। ਬਹੁਤ ਯੰਗ ਕਪਲਸ ਮੇਰੇ ਕੋਲ ਆ ਰਹੇ ਸੀਗੇ, ਕਹਿੰਦੇ ਸੀਗੇ ਵੀ ਅਸੀਂ ਮੁੜ ਕੇ ਕੰਮ ਕਰਨਾ ਜਾਣਾ ਚਾਹੁੰਦੇ ਹਾਂ ਪਰ ਸਾਨੂੰ ਡੇਅ ਕੇਅਰ ਨਹੀਂ ਮਿਲਦੀ, ਲਾਇਸੈਂਸ ਡੇਅ ਕੇਅਰ ਨਹੀਂ ਮਿਲਦੀ, ਕਰਕੇ ਹਰੇਕ ਪੇਰੈਂਟਸ ਚਾਹੁੰਦਾ ਵੀ ਮੇਰਾ ਬੱਚਾ ਸੇਫ ਜਗ੍ਹਾ ਜਾਵੇ। ਅਤੇ ਨਾਲੇ ਕਈ ਮੈਂ ਕਈਆਂ ਨੂੰ ਪੁੱਛਣਾ ਵੀ ਤੁਸੀਂ ਹਾਲੇ ਬੇਬੀ ਨਹੀਂ ਲੈ ਕੇ ਆਉਣਾ, ਉਹਨਾਂ ਨੇ ਕਹਿਣਾ ਚਾਇਲਡ ਕੇਅਰ ਇੰਨੀ ਐਕਸਪੈਂਸਿਵ ਹੈਗੀ, ਸਾਡਾ ਤਾਂ ਖਰਚਾ ਅੱਗੇ ਹੀ ਮਸੀ ਚੱਲਦਾ ਆ ਅਤੇ ਚਾਇਲਡ ਕੇਅਰ ਦਾ ਖਰਚਾ ਕਿੱਦਾਂ ਦੇਵਾਂਗੇ। ਪਰ ਜੇ ਵੇਲੇ ਸਾਡੇ ਪਰਿਵਾਰਾਂ ਵਿੱਚ ਕਰਕੇ ਸਾਡੇ ਨਾਨਾ ਨਾਨੀ ਦਾਦਾ ਦਾਦੀ ਚਾਚਾ ਚਾਚੀ ਸਾਰੇ ਇੱਕ ਦੂਸਰੇ ਦੀ ਮਦਦ ਕਰ ਦਿੰਦੇ ਆ, ਪਰ ਹਰੇਕ ਕੋਲ ਇੰਨੀ ਸਪੋਰਟ ਨਹੀਂ ਹੁੰਦੀ। ਹੁਣ ਸਾਡੇ ਪਰਿਵਾਰਾਂ ਵਿੱਚ ਵੀ ਉਹ ਪੁਰਾਣੇ ਦਿਨ ਹੈ ਨਹੀਂ ਗੇ, ਹੁਣ ਤਾਂ ਨਾਨਾ ਨਾਨੀ ਦਾਦਾ ਦਾਦੀ ਵੀ ਕੰਮ ਹੀ ਕਰਦੇ ਆ, ਅਤੇ ਇਸ ਕਰਕੇ ਇਹਦੀ ਜਿਹੜਾ ਆਮ ਇਨਸਾਨ ਆ ਜਿਹੜੇ ਵਰਕਿੰਗ ਪੀਪਲ ਆ ਮਿਡਲ ਕਲਾਸ ਪੀਪਲ ਆ ਉਹਨਾਂ ਦੀ ਕਾਫੀ ਮਦਦ ਹੋਊਗੀ। ਹੁਣ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਜਿਹੜੇ $45,000 ਤੋਂ ਘੱਟ ਸਾਲ ਦਾ ਬਣਾਉਂਦੇ ਆ, ਸਾਲਾਨਾ ਬਣਾਉਂਦੇ ਆ, ਉਹਨਾਂ ਵਾਸਤੇ ਕੋਈ ਖਰਚਾ ਨਹੀਂ ਹੋਏਗਾ, ਅਤੇ ਜਿਹੜੇ 45 to 80 ਦੀ ਬ੍ਰੈਕਟ 'ਚ ਆਉਣਗੇ ਉਹਨਾਂ ਨੂੰ ਕਾਫੀ ਵੱਡੀ ਸਬਸਿਡੀ ਮਿਲ ਜਾਏਗੀ। ਜਿਹੜਾ ਇਹ ਚਾਇਲਡ ਕੇਅਰ ਦਾ ਆਉਂਦਾ ਕਿ ਸਿੱਧਾ ਤੁਹਾਡੀ ਮਿਨਿਸਟਰੀ ਦੇ ਅੰਡਰ ਆਉਂਦਾ ਜੀ? ਨੋ ਜੀ, ਇਹ ਆਉਂਦਾ ਆ ਮਿਨਿਸਟਰ ਖੋਨਰੋਈ ਦੀ ਮਿਨਿਸਟਰੀ ਦੇ ਥੱਲੇ, ਅਤੇ ਨਾਲ ਹੈਗੀ ਆ ਮਿਨਿਸਟਰ ਚੈਨ ਹੂ ਇਜ਼ ਅ ਮਿਨਿਸਟਰ ਆਫ ਦ ਸਟੇਟ। ਓਕੇ, ਜਿੰਨੇ ਵੀ ਕੈਬਨਿਟ ਮਿਨਿਸਟਰ ਹੈਗੇ ਆ ਸਾਨੂੰ ਤਾਂ ਏਦਾਂ ਲੱਗਦਾ ਵੀ ਸਾਰੀ ਲੰਘ ਗਈ ਆ, ਵੀ ਅਸੀਂ ਇਹਦੇ ਤੇ ਪ੍ਰੈਸ਼ਰ ਪਾਉਂਦੇ ਰਹੇ ਆ। ਜਦੋਂ ਮੈਂ ਇੱਥੇ ਇੰਗਲੈਂਡ 'ਚੋਂ ਆਈ ਸੀਗੀ, ਇੰਗਲੈਂਡ ਵਿੱਚ ਕਾਫੀ ਸਬਸਿਡੀਜ਼ ਮਿਲਦੀਆਂ ਆ ਚਾਇਲਡ ਕੇਅਰ ਦੀਆਂ, ਅਤੇ ਮੈਨੂੰ ਤਾਂ ਹੈਰਾਨਗੀ ਸੀਗੀ ਵੀ ਇੱਥੇ ਉਹ ਵੀ ਹੈ ਨਹੀਂ ਸੀਗਾ। ਪਰ ਜਦੋਂ ਮੈਂ ਪਹਿਲਾਂ ਇੱਥੇ ਆਈ ਸੀਗੀ, ਜਦੋਂ ਕੋਈ ਕਿਸੇ ਨੂੰ ਵੀ ਨਿਆਣਾ ਹੋਣ ਵਾਲਾ ਸੀਗਾ ਉਦੋਂ ਉਹਨਾਂ ਨੂੰ ਪਈ ਵੀ ਨਹੀਂ ਸੀ ਮਿਲਦੀ। ਜਦੋਂ ਇੰਗਲੈਂਡ ਵਿੱਚੋਂ ਆਈਦਾ ਸੀਗਾ ਉੱਥੇ ਫੁੱਲ ਪਈ ਹੁੰਦੀ ਸੀਗੀ, ਇੱਥੇ ਆਈਦਾ ਸੀਗਾ ਤੁਹਾਨੂੰ EI ਮਿਲਦੀ ਸੀਗੀ ਥੋੜ੍ਹੇ ਹਫ਼ਤਿਆਂ ਦੇ ਲਈ। ਹੁਣ ਤੁਸੀਂ ਹਾਊਸਿੰਗ ਮਾਰਕੀਟ ਦੀ ਗੱਲ ਕੀਤੀ ਹੈ, ਪਿਛਲੀ ਸਰਕਾਰ ਨੇ, ਲਿਬਰਲ ਸਰਕਾਰ ਨੇ ਇੱਕ ਟੈਕਸ ਲਾਇਆ ਸੀ ਜਿਹੜੇ ਫੋਰਨ ਵਾਇਰ ਹੋਣਗੇ ਸਿਰਫ ਉਹ ਲੋਅਰ ਮੇਨਲੈਂਡ ਦੇ ਵਿੱਚ 15% ਟੈਕਸ ਉਸਨੂੰ ਜ਼ਿਆਦਾ ਦੇਣਾ ਪੈਂਦਾ ਸੀ। ਲੋਕਾਂ ਦੇ ਵਿੱਚ ਰਾਏ ਸੀ ਕਿ ਸਿਰਫ ਇੰਨੇ ਕੁ ਏਰੀਏ ਦੇ ਵਿੱਚ ਕਿਉਂ, ਹੁਣ ਤੁਹਾਡੇ ਬਜਟ ਵਿੱਚ ਕੀ ਹੈ ਜੀ? ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਹਾਊਸਿੰਗ ਦੀ ਗੱਲ ਕਰਨਾ ਚਾਹੂੰਗੀ। ਜਿਹੜਾ ਵੀ ਇਨਸਾਨ ਸਵੇਰ ਨੂੰ ਉੱਠ ਕੇ ਕੰਮ ਕਰਨ ਨੂੰ ਜਾਵੇ ਜੀ, ਇਮਾਨਦਾਰੀ ਨਾਲ ਕੰਮ ਕਰੇ, 40-60 ਘੰਟੇ ਹਫ਼ਤੇ ਵਿੱਚ ਕੰਮ ਕਰੇ, ਉਹਦਾ ਪੂਰਾ ਹੱਕ ਹੈਗਾ ਆ ਛੱਤ ਦਾ ਜੀ, ਵੀ ਉਹਦੇ ਸਿਰ ਦੇ ਉੱਪਰ ਛੱਤ ਹੋਵੇ। ਅਤੇ ਅਸੀਂ ਦੇਖਿਆ ਸਾਡੇ BC ਦੇ ਵਿੱਚ, ਬਿਸ਼ੱਕ ਦੀ ਤੁਸੀਂ ਸਰੀ 'ਚ ਰਹਿੰਦੇ ਹਾਂ, ਵੈਨਕੂਵਰ 'ਚ ਰਹਿੰਦੇ, ਬਰਨਬੀ 'ਚ ਰਹਿੰਦੇ ਹਾਂ, ਬਿਸ਼ੱਕ ਦੀ ਤੁਸੀਂ ਨੈਲਸਨ ਵਿੱਚ ਵੀ ਜਾ ਕੇ ਰਹਿੰਦੇ ਹਾਂ ਵੀ ਮਹਿੰਗਾਈ ਇੰਨੀ ਹੋ ਗਈ ਆ ਵੀ ਬਹੁਤ ਮੁਸ਼ਕਲ ਹੋ ਗਿਆ ਲੋਕਾਂ ਕੋਲ ਘਰ ਲੈਣ ਨੂੰ। ਜੇ ਤੁਹਾਡੀ ਤਨਖਾਹ ਅੱਜ 1 ਲੱਖ ਵੀ ਹੈਗੀ ਆ, ਫਿਰ ਵੀ ਜੇ ਤੁਸੀਂ ਜੇ ਪੁਰਾਣੇ ਰੂਲ ਦੇ ਮੁਤਾਬਕ ਦੇਖਦੇ ਆ, ਫਿਰ ਤੁਸੀਂ ਘਰ 4 ਲੱਖ ਦਾ ਲੈ ਸਕਦੇ ਆ। 4 ਲੱਖ ਦਾ ਤਾਂ ਲੋਟ ਵੀ ਨਹੀਂਗਾ ਮਿਲਦਾ ਹੈਗਾ, ਤੇ 4 ਲੱਖ ਦਾ ਅੱਜ ਕੱਲ੍ਹ ਤਾਂ ਖੋਂਡੋ ਵੀ ਨਹੀਂਗਾ ਮਿਲਦਾ ਹੈਗਾ। ਇਸ ਕਰਕੇ ਇਹ ਬਹੁਤ ਹੀ ਵੱਡੀ ਗੱਲ ਹੈਗੀ ਆ ਵੀ ਜਿਸ ਮੁਲਕ ਦੇ ਵਿੱਚ ਜਿਹੜੇ ਇੱਥੇ ਰਹਿੰਦੇ ਆ ਉਹ ਘਰ ਨਾ ਲੈ ਸਕਣ ਤਾਂ ਫਿਰ ਗਾਂ ਪ੍ਰੋਬਲਮਸ ਹੀ ਆਉਂਦੇ ਨੇ। ਅਤੇ ਬਹੁਤ ਵੱਡੇ ਇਸ਼ੂ ਸੀਗੇ, ਮੀਡੀਆ ਵਿੱਚ ਬਹੁਤ ਚਰਚਾ ਹੋਈ ਆ ਵੀ ਡਰੱਗ ਮਨੀ, ਡਰਟੀ ਮਨੀ, ਗੈਂਬਲਿੰਗ ਮਨੀ, ਫੈਂਟਲ ਕ੍ਰਾਈਸਿਸ ਵੀ। ਇੱਕ ਤਾਂ ਸਾਡੀ ਰੀਅਲ ਇਸਟੇਟ ਦੇ ਵਿੱਚ ਦੀ ਕਾਫੀ ਆ ਜਿਹੜੀ ਡਰਟੀ ਮਨੀ ਉਹ ਲੌਂਡਰ ਹੋ ਰਹੀ ਆ, ਅਤੇ ਦੂਸਰੀ ਗੱਲ ਸੀਗੀ ਵੀ ਕਈ ਲੋਕ ਬਾਹਰੋਂ ਆ ਕੇ ਇੱਥੇ ਘਰ ਲੈ ਲੈਂਦੇ ਆ ਪਰ ਉਹ ਖਾਲੀ ਪਏ ਰਹਿੰਦੇ ਆ, ਉਹ ਘਰ ਦੇ ਉੱਪਰ ਬਹਿ ਜਾਂਦੇ ਜਿੱਦਾਂ ਉਹਨੇ ਕੋਈ ਸਟਾਕ ਮਾਰਕੀਟ ਸਟਾਕ ਲੈ ਲਿਆ ਆ, ਉਹ ਫਿਰ ਜਦੋਂ ਘਰ ਖਾਲੀ ਹੁੰਦੇ ਲੋਕਾਂ ਨੂੰ ਘਰ ਚਾਹੀਦੇ, ਲੋਕ
ਮਿਲਦੇ ਨਹੀਂ ਕਰ, ਉਹ ਫਿਰ ਮਹਿੰਗਾਈ ਹੋਰ ਹੋ ਜਾਂਦੀ ਹੈ। ਇਸ ਕਰਕੇ ਵੀ ਸਾਡੀ ਸਰਕਾਰ ਨੇ ਸੋਚਿਆ ਵੀ ਇੱਥੇ ਕੋਈ ਸਿੰਪਲ ਸਲਿਊਸ਼ਨ ਹੈ ਨਹੀਂ। ਕੈਰੋਲ ਜੇਮਸ ਨੇ ਮੀਟਿੰਗਸ ਕੀਤੀਆਂ, ਮਿਨਿਸਟਰ ਰੋਬਿਨਸਨ ਨੇ ਵੀ ਮੀਟਿੰਗਸ ਕੀਤੀਆਂ, ਤੇ ਜਿਹਨਾਂ ਨਾਲ ਵੀ ਸਲਾਹ ਕੀਤੀ ਉਹਨਾਂ ਨੇ ਕੰਪਲੀਟਲੀ ਡਿਫਰੈਂਟ ਰਾਏ ਦਿੱਤੀ। ਕੋਈ ਕਹਿੰਦੇ ਟੈਕਸ ਲਾਵੋ, ਕੋਈ ਕਹਿੰਦੇ ਬਿਲਕੁਲ ਨਾ ਲਾਵੋ, ਜੋ ਕੁਛ ਹੁੰਦਾ ਉਹ ਲੈਣ ਦਿਓ, ਤੇ ਕੋਈ ਕਹਿੰਦੇ ਘਰ ਹੋਰ ਬਣਾਈ ਜਾਵੋ, ਪਰ ਕਈ ਕਹਿੰਦੇ ਸੀ ਜਿੰਨੇ ਮਰਜ਼ੀ ਘਰ ਬਣਾ ਲਓ, ਜੇ ਟੈਕਸ ਵੱਲ ਨਾ ਧਿਆਨ ਦਿੱਤਾ ਫਿਰ ਇੱਥੇ ਕੋਈ ਹੱਲ ਨਹੀਂ ਆਉਣਾ। ਇਸ ਕਰਕੇ ਬਹੁਤ ਹੀ ਜ਼ਰੂਰੀ ਸੀਗੀ ਵੀ ਜਿਹੜੀ ਆਹ ਮਹਿੰਗਾਈ ਹੋ ਰਹੀ ਆ ਘਰਾਂ ਦੇ ਵਿੱਚ, ਸਪੈਕੂਲੇਸ਼ਨ ਹੋ ਰਿਹਾ ਆ, ਉਹਨੂੰ ਥੋੜ੍ਹਾ ਠੰਡਾ ਕਰਨ ਦੀ। ਉਹ ਠੰਡਾ ਕਰਨ ਲਈ ਪਹਿਲਾਂ ਤਾਂ ਅਸੀਂ ਜਿਹੜਾ ਬਾਇਸ ਟੈਕਸ ਸੀਗਾ, ਫੋਰਨ ਬਾਇਸ ਟੈਕਸ, ਉਹ 15-20% ਕਰ ਦਿੱਤਾ। ਅੱਛਾ, ਹੁਣ ਉਹ ਲਾਗੂ ਹੈਗਾ ਸਿਰਫ ਮੈਟਰੋ ਵੈਨਕੂਵਰ ਵਿੱਚ ਨਹੀਂ, ਲੋਅਰ ਵਿਕਟੋਰੀਆ ਆਈਲੈਂਡ ਤੇ ਵੀ ਹੈ, ਨਨਾਇਮੋ ਦੇ ਵਿੱਚ ਵੀ ਹੋ ਗਿਆ ਹੈ, ਤੇ ਉਧਰੋਂ ਖਲੋਨਾ ਵਿੱਚ ਵੀ, ਤੇ ਕਈ ਜਗ੍ਹਾ ਹੈਗੀਆਂ ਆ ਹੁਣ ਕੈਮਲੂਪਸ ਵਗੈਰਾ ਵੀ, ਖਲੋਨਾ ਕੈਮਲੂਪਸ ਵਿੱਚ ਨਹੀਂ ਹੋਇਆ। ਅੱਛਾ ਜੀ, ਇਹਨਾਂ ਨੇ ਦੇਖਿਆ ਵੀ ਕਿੱਥੇ ਮਹਿੰਗਾਈ ਇੱਕਦਮ ਜ਼ਿਆਦਾ ਹੋਈ ਜਾਂਦੀ ਆ, ਸਾਰੇ ਸਟੈਟਿਸਟਿਕਸ ਡੇਟਾ ਦੇਖ ਕੇ ਉਹਨਾਂ ਇਲਾਕਿਆਂ ਦੇ ਵਿੱਚ ਇਹ ਟੈਕਸ ਲਾਗੂ ਹੋ ਗਿਆ। ਜੇ ਲੱਗਿਆ ਵੀ ਹੋਰ ਵੀ ਇਲਾਕਿਆਂ 'ਚ ਹੋਣ ਲੱਗ ਪਿਆ, ਉਹਨਾਂ ਨੂੰ ਐਡ ਕਰਨਾ ਇੰਨਾ ਮੁਸ਼ਕਲ ਨਹੀਂ ਹੋਣਾ ਹੁਣ, ਕਰਕੇ ਹੁਣ ਇਹ ਬੇਸ ਬਣ ਗਈ ਆ। ਤੇ ਦੂਸਰੀ ਜਗ੍ਹਾ ਦੇਖਣ ਦੀ ਸੀਗੀ ਵੀ ਹੁਣ ਅਸੀਂ ਗਾਂ ਸਪੈਕੂਲੇਸ਼ਨ ਕਿੱਦਾਂ ਖਤਮ ਕਰੀਏ, ਉਹਦੇ ਲਈ ਸਪੈਕੂਲੇਸ਼ਨ ਟੈਕਸ ਆ ਜਾਣਾ। ਉਹ ਕਦ ਤੋਂ ਲਾਗੂ ਹੋਏਗਾ? ਉਹਦੇ ਜਿਹੜੇ ਵੀ ਲੋਕ ਬਾਹਰੋਂ ਆਉਂਦੇ ਆ, ਅੱਛਾ ਜੀ, ਬੀਸੀ ਦੇ ਵਿੱਚੋਂ ਜਾਂ ਇੱਥੇ ਵੀ, ਪਰ ਉਹਨਾਂ ਦੇ ਘਰ ਖਾਲੀ ਹੁੰਦੇ ਆ, ਜਿਹੜਾ ਬੰਦਾ ਇੱਥੇ ਟੈਕਸ ਪੇ ਕਰਦਾ ਆ ਉਹਦੇ ਉੱਪਰ ਸਪੈਕੂਲੇਸ਼ਨ ਟੈਕਸ ਹੈ ਨਹੀਂ। ਅੱਛਾ ਜੀ, ਪਰ ਜਿਹੜਾ ਬੰਦਾ ਬਾਹਰੋਂ ਆਉਂਦਾ ਆ ਤੇ ਉਹ ਇੱਥੇ ਘਰ ਲੈਂਦਾ ਆ, ਪਰ ਉਹ ਘਰ ਖਾਲੀ ਰਹਿੰਦੇ, ਜੇ ਘਰ ਕਿਰਾਏ ਤੇ ਦੇ ਦਿੰਦੇ ਆ ਫਿਰ ਸਪੈਕੂਲੇਸ਼ਨ ਟੈਕਸ ਹੈ ਨਹੀਂ। ਅੱਛਾ, ਜੇ ਖਾਲੀ ਰਹੇਗਾ, ਫਿਰ ਜਦੋਂ ਘਰ ਕਿਰਾਏ ਤੇ ਹੁੰਦੇ ਆ ਫਿਰ ਸਾਡੀ ਇੱਥੇ ਹਾਊਸਿੰਗ ਮਾਰਕੀਟ ਵੱਧਦੀ ਆ, ਪਰ ਜੇ ਘਰ ਖਾਲੀ ਹੋਣੇ ਆ ਉਹ ਸਾਡੇ ਲੋਕਾਂ ਦਾ ਇੱਥੇ ਨੁਕਸਾਨ ਹੁੰਦਾ ਆ, ਇਸ ਕਰਕੇ ਉਹ ਫਿਰ ਸਪੈਕੂਲੇਸ਼ਨ ਟੈਕਸ ਆ ਗਿਆ। ਦੂਸਰੇ ਪਾਸਿਓਂ ਇੱਕ ਹਾਊਸਿੰਗ ਹੱਬ ਖੋਲ੍ਹੀ ਗਈ ਆ ਜਿੱਥੇ ਪ੍ਰਾਈਵੇਟ ਐਂਡ ਪਬਲਿਕ ਸੈਕਟਰ ਰਲ ਮਿਲ ਕੇ ਇਹ ਸੋਚਣਗੇ ਵੀ ਅਸੀਂ ਗਾਂ ਹਾਊਸਿੰਗ ਮਾਰਕੀਟ ਕਿੱਦਾਂ ਵਧਾਈਏ। ਅੱਛਾ ਜੀ, ਅਤੇ ਸਿਟੀਜ਼ਨ ਵੀ ਕਾਫੀ ਕੁਛ ਕਰਨਗੇ ਫੋਰ ਦ ਪਰਮਿਟਸ, ਅਫੋਰਡੇਬਲ ਹਾਊਸਿੰਗ ਵਿੱਚ ਇਨਵੈਸਟਮੈਂਟ ਕੀਤੀ ਗਈ ਆ, ਜਿਹੜੇ ਪੁਰਾਣੇ ਖੋਆਪ ਸੀਗੇ ਉੱਥੇ ਵੀ ਕਾਫੀ ਇਨਵੈਸਟਮੈਂਟ ਕਰਨ ਦੀ ਲੋੜ ਸੀਗੀ, ਉੱਥੇ ਵੀ ਇੰਡੀਜੀਨਸ ਕਮਿਊਨਿਟੀਜ਼ ਲਈ ਵੀ ਟਾਰਗੇਟਿਡ ਫੰਡਿੰਗ ਕੀਤੀ ਗਈ ਆ ਫੋਰ ਹਾਊਸਿੰਗ। ਹਾਊਸਿੰਗ ਦੇ ਵਿੱਚ $6.6 billion, ਅੱਛਾ ਜੀ, ਇਹ ਵੀ ਸਾਰੀ ਬੀਸੀ ਦੇ ਹਿਸਟਰੀ ਦੇ ਵਿੱਚੋਂ ਸਭ ਤੋਂ ਵੱਡੀ ਰਕਮ ਹੈਗੀ ਆ ਜਿਹੜੀ ਕਿਸੇ ਵੀ ਸਰਕਾਰ ਨੇ ਹਾਊਸਿੰਗ ਮਾਰਕੀਟ ਵਿੱਚ ਲਿਆਈ ਹੈ। ਹੁਣ ਕਈ ਕਹਿਣਗੇ ਵੀ ਆ ਕਰਕੇ ਤੁਸੀਂ ਫੋਰਨ ਟੈਕਸ ਵਧਾ ਦਿੱਤਾ ਆ ਵੀ ਇਹਦੇ ਨਾਲ ਹਾਊਸਿੰਗ ਮਾਰਕੀਟ ਠੰਡੀ ਹੋ ਜਾਣੀ। ਮੈਂ ਵੀ ਤੁਹਾਨੂੰ ਪੁੱਛਣ ਲੱਗਿਆ ਸੀ ਜੀ ਕਿ ਕਿਤੇ ਰਫਤਾਰ ਮੱਠੀ ਤਾਂ ਨਹੀਂ ਹੋ ਜਾਏਗੀ? ਤੁਸੀਂ ਇਹ ਦੇਖੋ, ਅਸੀਂ ਕਿਹਾ ਵੀ ਅਫੋਰਡੇਬਲ ਹਾਊਸਿੰਗ ਹੋਰ ਬਣਨੇ ਚਾਹੀਦੇ ਆ, ਟਾਊਨ ਹਾਊਸਿਸ ਖੋਂਡੋ ਹੋਰ ਬਣਨੇ ਚਾਹੀਦੇ ਆ, ਅਸੀਂ ਫੈਮਿਲੀ ਹਾਊਸਿਸ ਬਣਨੇ ਚਾਹੀਦੇ ਆ, ਸਬਸਿਡਾਈਜ਼ ਹਾਊਸਿਸ, ਸੋਸ਼ਲ ਹਾਊਸਿੰਗ ਵੀ ਬਣਨੀ ਚਾਹੀਦੀ ਆ। ਜਦੋਂ ਇੰਨਾ ਕੁਛ ਬਣੂਗਾ ਜਿਹਦੇ ਵਿੱਚ ਇਨਵੈਸਟਮੈਂਟ ਹੋਣੀ ਆ ਫਿਰ ਮਾਰਕੀਟ ਕਿੱਦਾਂ ਠੰਡੀ ਹੋ ਸਕਦੀ ਆ? ਪਰ ਇਹ ਜ਼ਰੂਰ ਆ ਵੀ ਜਿਹੜੇ ਅੱਗੇ ਘਰ ਖਾਲੀ ਪਏ ਸੀਗੇ ਉਹ ਥੋੜ੍ਹੇ ਕੁ ਘੱਟ ਹੋਣਗੇ, ਅਤੇ ਉਹ ਜ਼ਰੂਰਤ ਵੀ ਸੀਗੀ। ਦੇਖੋ ਇਹ ਕੋਈ ਮਿੱਠੀ ਗੋਲੀ ਮੇਰੇ ਹੱਥ ਵੀ ਹੈ ਨਹੀਂ ਨਾ ਸਰਕਾਰ ਦੇ ਹੱਥ ਆ। ਜੇ ਪਹਿਲੀ ਸਰਕਾਰ ਨੇ 16 ਸਾਲਾਂ ਲਈ ਉਹਨਾਂ ਕੋਲ ਇੰਨੀ ਐਵੀਡੈਂਸ ਸੀਗੀ, ਡੇਟਾ ਸੀਗਾ, ਰਿਪੋਰਟ ਸੀਗੀਆਂ ਵੀ ਆਹ ਕੁਛ ਹੋ ਰਿਹਾ ਆ, ਕਰੋ ਕੁਛ ਕਰੋ, ਗਲਤ ਪੈਸਾ ਪੈ ਰਿਹਾ ਰੀਅਲ ਅਸਟੇਟ ਵਿੱਚ, ਕੁਛ ਕਰੋ। ਉਹ ਤੇ ਪਹਿਲਾਂ ਕਹਿੰਦੇ ਸੀ ਇਹਦਾ ਫਰਕ ਕੁਛ ਨਹੀਂ ਪੈਂਦਾ, ਉਹ ਕਹਿੰਦੇ ਕੁਛ ਨਹੀਂ ਹੁੰਦਾ ਜੀ, ਹੁਣ ਇਹ ਰੌਲਾ ਪਾਉਣ ਲੱਗੇ ਆ। ਹੁਣ ਇਹਨਾਂ ਨੂੰ ਅੱਜ ਜਾਗ ਆਈ ਆ ਕਰਕੇ ਓਪੋਜੀਸ਼ਨ ਵਿੱਚ ਚੱਲ ਗਏ ਆ, ਪਰ ਮੈਂ ਕਹਿੰਦੀ ਹਾਂ 30-point ਐਕਸ਼ਨ ਪਲਾਨ ਆ। 30 points ਤਾਂ ਬਹੁਤ ਚਿਰ ਲੱਗ ਜਾਂਦਾ ਇੱਥੇ ਐਕਸਪਲੇਨ ਕਰਨ ਨੂੰ, ਪਰ ਮੈਂ ਸਾਰਿਆਂ ਨੂੰ ਕਹੂੰਗੀ ਵੈਬਸਾਈਟ 'ਤੇ ਜਾ ਕੇ ਜ਼ਰੂਰ ਪੜ੍ਹੋ, ਉੱਥੇ ਸਭ ਕੁਛ ਲਿਖਿਆ ਆ ਵੀ ਅਸੀਂ ਕੋਸ਼ਿਸ਼ ਕੀਤੀ ਆ ਵੀ ਫੋਰਨ ਇਨਵੈਸਟਰਸ ਦੇ ਉੱਪਰ, ਫੋਰਨ ਬਾਇਸ 'ਤੇ, ਵਿੱਚ ਹੀ ਸਪੈਕੂਲੇਸ਼ਨ 'ਤੇ, ਵਿੱਚ ਹੀ ਫੋਰ ਅਫੋਰਡੇਬਲ ਹਾਊਸਿੰਗ, ਵਿੱਚ ਹੀ ਫੋਰ ਅ ਹਾਊਸਿੰਗ ਹੱਬ ਫੋਰ ਦ ਪਬਲਿਕ ਐਂਡ ਪ੍ਰਾਈਵੇਟ ਸੈਕਟਰ ਟੂ ਵਰਕ ਟੁਗੈਦਰ। ਸੋ ਮਲਟੀ ਪ੍ਰੋਂਗਡ ਅਪਰੋਚ ਹੈਗੀ ਆ ਜਿਹਦੇ ਵਿੱਚ ਗਾਂ ਦੇਖਾਂਗੇ ਵੀ ਕੀ ਕੰਮ ਕਰਦਾ ਆ, ਕਿਹਦੇ ਵਿੱਚ ਹੋਰ ਸੁਧਾਰ ਲਿਆਉਣ ਵਾਲਾ ਹੈ ਜਾਂ ਕੁਛ ਬਦਲਣ ਵਾਲਾ ਆ। ਦੇਖੋ ਇਹ ਕੋਸ਼ਿਸ਼ ਆ ਇਸ ਸਰਕਾਰ ਦੀ, ਪਰ ਇਹ ਕੋਸ਼ਿਸ਼ ਦੇ ਨਾਲ ਹੀ $6.6 billion ਦੀ ਇਨਵੈਸਟਮੈਂਟ ਹੈਗੀ ਆ ਜਿਹਦੇ ਨਾਲ ਹਾਊਸਿੰਗ ਸਪਲਾਈ ਵਧੂਗੀ। ਜਿਸ ਸਰਕਾਰ ਨੇ $6.6 billion ਪਾ ਦਿੱਤਾ ਹੈ ਵੀ ਗਾਂ ਘਰ ਬਣਾਉਣ ਲਈ, ਉੱਥੇ ਉਹ ਜਿਹੜੇ ਨਵੇਂ ਘਰ ਬਣਨਗੇ ਉਹਨਾਂ ਦੇ ਨਾਲ ਕੰਸਟਰਕਸ਼ਨ ਵਿਲ ਇਨਕਰੀਸ। ਅਸੀਂ ਤਾਂ ਕਹਿੰਦੇ ਸਪਲਾਈ ਵਧੇ, ਪਰ ਅਸੀਂ ਇਹ ਵੀ ਕਹਿੰਦੇ ਜਿਹੜੀ ਗਲਤ ਤਰੀਕੇ ਨਾਲ ਅੱਗੇ ਵੱਧ ਰਹੀ ਸੀਗੀ
ਖਾਲੀ ਪਏ ਸੀ ਉਹਦੇ ਉੱਪਰ ਕੋਈ ਰੋਕ ਟੋਕ ਹੋਵੇ। ਅੱਛਾ, ਪਰ ਜਿਹੜੇ ਲੋਕਾਂ ਦੀ ਇਹ ਧਾਰਨਾ ਬਣ ਚੁੱਕੀ ਸੀ, ਜਿਸ ਤਰ੍ਹਾਂ ਤੁਸੀਂ ਹੁਣ ਦੱਸਿਆ ਕਿ 6.6 billion dollars ਇਸ ਦੇ ਵਿੱਚ ਹੋਰ ਪਾਏ ਗਏ ਨੇ, ਜਿਹੜੇ ਲੋਕ ਇਹ ਸੋਚਦੇ ਕਿ ਹਮੇਸ਼ਾ ਹੀ ਸੋਚਦੇ ਹੈ ਕਿ NDP ਦੀ ਸਰਕਾਰ ਆਈ ਅਤੇ ਇਕੋਨਮੀ ਦਾ ਭੱਠਾ ਬੈਠਿਆ, ਹੁਣ ਵੀ ਜਿਸ ਦਿਨ ਇਹ ਗੱਲ ਸਾਹਮਣੇ ਆਈ ਬਜਟ ਤੋਂ ਬਾਅਦ, ਸ਼ਾਇਦ ਉਹਨਾਂ ਦੇ ਮਨ ਵਿੱਚ ਕਿਤੇ ਨਾ ਕਿਤੇ ਇੱਕ ਘੰਟੀ ਖੜਕੀ ਜ਼ਰੂਰ ਹੋਣੀ ਹੈ ਕਿ ਸ਼ਾਇਦ ਕਿਤੇ ਇੰਝ ਨਾ ਹੋ ਜਾਵੇ। ਦੇਖੋ, ਜਿਹੜੇ ਆਪਣੇ ਰੇਟਿੰਗ ਏਜੰਸੀਜ਼ ਹੁੰਦੀਆਂ ਆ ਨਾ ਜੀ, ਉਹਨਾਂ ਨੇ ਬਜਟ ਦੇਖ ਕੇ ਕਿਹਾ ਸਮਝਦਾਰ ਬਜਟ ਆ। ਅੱਛਾ ਜੀ, ਸੋਸ਼ਲੀ ਰਿਸਪੋਂਸੀਬਲ ਆ ਐਂਡ ਬੈਲੈਂਸਡ ਬਜਟ ਹੈਗੀ ਆ, ਅਤੇ ਰੇਟਿੰਗ ਦੇ ਉੱਪਰ ਕੋਈ ਫਰਕ ਨਹੀਂ ਪਿਆ। ਅੱਛਾ, ਜਦੋਂ ਸਾਡੀ ਸਰਕਾਰ ਬਣਦੀ ਸੀਗੀ ਉਦੋਂ ਵੀ ਲਿਬਰਲ ਨੇ ਬਹੁਤ ਲੋਕਾਂ ਨੂੰ ਡਰਾਇਆ ਵੀ ਸਮੁੰਦਰ ਵਿੱਚੋਂ ਪਾਣੀ ਬਾਹਰ ਆ ਜਾਣਾ, ਮਛਲੀਆਂ ਨੇ ਰੋਡਾਂ 'ਤੇ ਤੁਰਿਆ ਫਿਰਨਾ ਆ, ਅਤੇ ਉਹਨਾਂ ਨੇ ਕਿਹਾ ਸੀਗਾ ਵੀ ਪਤਾ ਨਹੀਂ ਅਸਮਾਨ ਵੀ ਗਿਰ ਜਾਣਾ, ਪੰਛੀਆਂ ਨੂੰ ਵੀ ਨਹੀਂ ਉੜਨੋਂ ਹਟ ਜਾਣਾ, ਵੀ ਕਰਕੇ NDP ਆ ਰਹੀ ਆ। ਲੋਕ ਦੇਖਣ ਜਿੱਦਣ ਦੀ ਸਾਡੀ ਸਰਕਾਰ ਆਈ ਆ ਉਹਨਾਂ ਲਈ ਕੀ ਉਹ ਮਹਿਸੂਸ ਕਰਦੇ ਨੇ। ਪਹਿਲਾਂ ਟੋਲਸ ਚੱਲ ਗਏ, MSP ਹਾਫ 50% ਚੱਲ ਗਿਆ, ਫਿਰ ਆ ਜਿਹੜਾ ESL ਐਜੂਕੇਸ਼ਨ ਸੀਗਾ, ਗ੍ਰੇਡ 12 ਐਜੂਕੇਸ਼ਨ ਜਿਹੜੇ ਵੀ 19 ਸਾਲਾਂ ਤੋਂ ਉੱਪਰ ਲੈਣਾ ਚਾਹੁੰਦੇ ਉਹਨਾਂ ਲਈ ਹੋ ਗਿਆ, ਜਿਹੜੇ ਡਿਸਬਿਲਿਟੀਜ਼ ਬੰਦੇ ਸੀ ਉਹਨਾਂ ਲਈ ਹੋ ਗਿਆ। ਪਰ ਤੁਸੀਂ ਦੇਖੋ ਜਦੋਂ ਦੀ ਸਾਡੀ ਸਰਕਾਰ ਬਣੀ ਆ ਇੱਥੇ ਫੁੱਲ ਟਾਈਮ ਜੋਬਸ ਦੀ ਗਰੋਥ ਵੀ ਹੋਈ ਆ, ਕਿਉਂਕਿ ਹਾਈਟੈਕ ਜੋਬਸ ਵੀ ਆ ਰਹੀਆਂ ਆ। ਦੇਖੋ, ਬਾਜ ਵੇਲੇ ਲੋਕ ਕਹਿ ਦਿੰਦੇ ਵੀ ਇਹ ਸੋਸ਼ਲ ਐਕਸ਼ਨ ਸੀਗਾ ਜਿਹੜਾ ਹਾਊਸਿੰਗ ਦਾ ਆ, ਪਰ ਹਾਊਸਿੰਗ ਦਾ ਉਹ ਕੰਮ ਸੀਗਾ ਜਿਹੜਾ ਨੈਸੈਸਰੀ ਹੈਗਾ ਕਿਸੇ ਵੀ ਸਰਕਾਰ ਲਈ। ਤੁਸੀਂ ਦੇਖੋ ਜਦੋਂ ਸਾਡੀਆਂ ਮੀਟਿੰਗ ਹੁੰਦੀਆਂ ਸੀਗੀ ਜਾਂ ਵੈਨਕੂਵਰ ਬੋਰਡ ਆਫ ਟ੍ਰੇਡ ਜਾਂ ਸਰੀ ਬੋਰਡ ਆਫ ਟ੍ਰੇਡ ਬਿਜ਼ਨਸ ਕਮਿਊਨਿਟੀਜ਼ ਨਾਲ, ਉਹ ਕਹਿੰਦੇ ਵੀ ਸਾਨੂੰ ਜਿਹੜੇ ਪੜ੍ਹੇ ਲਿਖੇ ਆ ਪ੍ਰੋਫੈਸ਼ਨਲ ਸਟਾਫ ਨਹੀਂ ਮਿਲਦੇ, ਤੇ ਨਾ ਹੀ ਸਾਨੂੰ ਅੱਜ ਵੇਲੇ ਕੰਮ ਹੀ ਮਿਲਦੇ ਆ। ਤੇ ਦੋ ਕਾਰਨ ਸਾਡੇ ਮੂਹਰੇ ਰੱਖਦੇ ਸੀਗੇ, ਇੱਕ ਕਹਿੰਦੇ ਸੀ ਚਾਈਲਡ ਕੇਅਰ ਤੇ ਦੂਸਰਾ ਕਹਿੰਦੇ ਸੀ ਮਹਿੰਗਾਈ ਹਾਊਸਿੰਗ ਦੀ। ਉਹ ਕਹਿੰਦੇ ਕਈ ਪਹਿਲਾਂ ਕਹਿ ਦਿੰਦੇ ਇਟਸ ਬਿਊਟੀਫੁਲ ਵੀ ਲਵ ਵੈਨਕੂਵਰ, ਆ ਕੇ ਦੇਖਦੇ ਵੀ ਆ, ਪਰ ਫਿਰ ਜਦੋਂ ਦੇਖਦੇ ਇੱਥੇ ਹਾਊਸਿੰਗ ਦੀ ਪ੍ਰਾਈਸਿਸ ਕੀ ਆ, ਫਿਰ ਉਹਦੇ ਨਾਲ ਉਹ ਡਰ ਜਾਂਦੇ ਆ, ਕਹਿੰਦੇ ਵੀ ਅਸੀਂ ਨਹੀਂ ਇੱਥੇ ਆਉਣਾ। ਇਹਦੇ ਨਾਲ ਇਹ ਇਕਨੋਮਿਕ ਇਨਵੈਸਟਮੈਂਟ ਆ, ਚਾਈਲਡ ਕੇਅਰ ਵੀ ਇਕਨੋਮਿਕ ਇਨਵੈਸਟਮੈਂਟ ਆ। ਜਦੋਂ ਨਵੇਂ ਲਾਈਸੈਂਸ ਚਾਈਲਡ ਕੇਅਰ ਵਰਕਰਸ ਹਾਇਰ ਕਰਨੇ ਆ, ਜਦੋਂ ਨਵੇਂ ਚਾਈਲਡ ਕੇਅਰ ਸੈਂਟਰਸ ਬਣਨੇ ਆ, ਜਦੋਂ ਜਿਹੜੇ ਕੰਮ ਨਹੀਂ ਸੀ ਕਰ ਸਕਦੇ ਕਰਕੇ ਉਹਨਾਂ ਕੋਲ ਚਾਈਲਡ ਕੇਅਰ ਰਹਿੰਦੇ ਸੀ, ਉਹਨਾਂ ਨੇ ਮੁੜ ਕੇ ਕੰਮ ਕਰਨ ਨੂੰ ਚੱਲ ਜਾਣਾ ਆ, ਉਹਦੇ ਨਾਲ ਟੈਕਸਿਸ ਵੀ ਆਉਣੇ ਆ ਤਾਂ ਨਵੇਂ ਕੰਮ ਵੀ ਵਧਣੇ ਆ। ਦੈਟਸ ਅ ਗਰੋਥ ਆਫ ਦੀ ਇਕੋਨਮੀ। ਜਿਹੜੇ 6.6 billion ਹਾਊਸਿੰਗ ਵਿੱਚ ਗਿਆ ਆ, ਜਦੋਂ ਨਵੇਂ ਘਰ ਬਣਨੇ ਆ, ਬੇਸ਼ੱਕ ਦੀ ਅਪਾਰਟਮੈਂਟ ਹੋਣ, ਅਫੋਰਡੇਬਲ ਹਾਊਸਿੰਗ ਹੋਣ, ਇੰਡੀਜੀਨਸ ਹਾਊਸਿੰਗ ਹੋਣ, ਜਿਹੜਾ 1000 ਤੋਂ ਉੱਪਰ ਘਰ ਬਣਨਾ ਆ ਉਹਨਾਂ ਔਰਤਾਂ ਲਈ ਵੀ ਜਿਹੜਾ ਜਿਹਨਾਂ ਨੂੰ ਡੋਮੈਸਟਿਕ ਵਾਇਲੈਂਸ ਵਿੱਚੋਂ ਹੈਗੀਆਂ ਆ ਉਹਨਾਂ ਲਈ ਵੀ ਬਣਨੇ ਆ। ਇਹ ਜਦੋਂ ਸਭ ਕੁਛ ਬਣਨਾ ਆ ਨਾ, ਉਹਦੇ ਨਾਲ ਲੋਕਾਂ ਨੂੰ ਕੰਮ ਮਿਲਣੇ ਆ, ਉਹ ਕੰਮ ਦੇ ਨਾਲ ਜਦੋਂ ਲੋਕਾਂ ਨੇ ਕੰਮ ਕਰਨੇ ਆ ਉਹਨਾਂ ਨੇ ਟੈਕਸ ਪੇ ਕਰਨੇ ਆ। ਇਸ ਤਰ੍ਹਾਂ ਆਪਾਂ ਨੂੰ ਇਹ ਨਹੀਂ ਸੋਚਣਾ ਚਾਹੀਦਾ ਵੀ ਇਹ ਸੋਸ਼ਲ ਸਪੈਂਡਿੰਗ ਆ, ਦਿਸ ਵਾਸ ਐਨ ਇਨਵੈਸਟਮੈਂਟ ਇਨ ਦੀ ਇਕੋਨਮੀ, ਇਨਵੈਸਟਮੈਂਟ ਇਨ ਜੋਬਸ, ਪਰ ਐਸੀ ਇਨਵੈਸਟਮੈਂਟ ਵੀ ਜਿਹੜੀ ਲੋਕਾਂ ਦੇ ਵਿੱਚ ਸੁਧਾਰ ਲਿਆਉਂਦੀ ਆ। ਲਿਬਰਲ ਸਰਕਾਰ ਦੀ ਇਨਵੈਸਟਮੈਂਟ ਸੀਗੀ ਟੋਪ 2% ਦੇ ਵਿੱਚ ਜਾਂ ਵੱਡੇ ਵੱਡੇ ਕੋਪਰੇਸ਼ਨਸ ਵਿੱਚ, ਉਹ ਆਪਣਾ ਮੁਨਾਫਾ ਲੈ ਕੇ ਦੂਸਰੇ ਮੁਲਕਾਂ ਵਿੱਚ ਜਾ ਕੇ ਰੱਖ ਦਿੰਦੇ ਸੀ ਖਜ਼ਾਨਿਆਂ ਦੇ ਵਿੱਚ, ਇੱਥੇ ਸਾਨੂੰ ਬਾਹਲਾ ਫਾਇਦਾ ਨਹੀਂ ਸੀ ਹੁੰਦਾ। ਆਹ ਸਰਕਾਰ ਆ ਜਿਹੜੀ ਸੋਚਦੀ ਆ ਜਿਹੜਾ ਟੈਕਸ ਪੇਅਰ ਲੋਕ ਦਿੰਦੇ ਆ ਜਿਹੜੇ ਕੰਮ ਕਰਦੇ ਆ, ਉਹ ਟੈਕਸ ਪੇਅਰ ਦੇ ਨਾਲ ਹੀ ਇਕਨੋਮਿਕ ਬੂਸਟ ਵੀ ਹੋਵੇ ਅਤੇ ਸੋਸ਼ਲ ਰਿਸਪੋਂਸੀਬਿਲਿਟੀ ਵੀ ਹੋਵੇ। ਦੇਖੋ, ਸਭ ਤੋਂ ਪਹਿਲਾਂ ਤਾਂ ਜੇ ਮੈਂ ਪੋਲੀਟਿਕਸ ਵਿੱਚ ਆਈ ਹਾਂ, ਉਹ ਪਹਿਲੀ ਜਿਹੜੀ ਸਰਕਾਰ ਸੀਗੀ ਲਿਬਰਲ ਦੀ, ਉਹਨਾਂ ਦਾ ਹੀ ਧੰਨਵਾਦ ਕਰਦੀ ਹਾਂ, ਕਿਉਂਕਿ ਜਿਹੜੀ ਤੋੜ ਫੋੜ ਉਹਨਾਂ ਨੇ ਐਜੂਕੇਸ਼ਨ ਦੇ ਵਿੱਚ ਕੀਤੀ ਸੀਗੀ ਅੰਡਰ ਫੰਡਿੰਗ ਕਰਕੇ, ਬੱਚਿਆਂ ਦੀਆਂ ਜਿਹੜੀਆਂ ਸਹੂਲਤਾਂ ਉਹਨਾਂ ਨੂੰ ਸਖ਼ਤ ਜ਼ਰੂਰਤ ਸੀਗੀ ਉਹਨਾਂ ਨੂੰ ਖਤਮ ਕਰਕੇ, ਅਤੇ ਉਹਨਾਂ ਨੂੰ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਸੁਪਰੀਮ ਕੋਰਟ ਨੇ ਐਂਡ 'ਤੇ ਜਾ ਕੇ ਕਿਹਾ ਸੀਗਾ ਜੋ ਕੁਛ ਵੀ ਤੁਸੀਂ ਕੀਤਾ ਸੀ ਗਲਤ ਕੀਤਾ ਸੀਗਾ। ਇਸ ਵਕਤ ਬਹੁਤ ਗਰਵ ਹੈਗਾ ਆ ਵੀ ਮੈਂ ਉਸ ਸਰਕਾਰ ਦੇ ਵਿੱਚ ਕੈਬਨਿਟ ਮਿਨਿਸਟਰ ਹੈਗੀ ਹਾਂ ਜਿਹਨਾਂ ਨੇ ਸੈਪਟੈਂਬਰ ਤੋਂ ਅੱਜ ਤੱਕ 3,700 ਨਿਊ ਟੀਚਿੰਗ ਪੋਜੀਸ਼ਨ ਸਾਡੇ ਸੂਬੇ ਵਿੱਚ ਭਰੇ। ਅੱਛਾ ਜੀ, 3,700 ਕਹਿਣਾ ਸੌਖਾ ਆ, ਇਹਦੇ ਨਾਲ ਬਹੁਤ ਖੁਸ਼ੀ ਹੁੰਦੀ ਹੈ, ਕਰਕੇ ਉਹ ਟੀਚਰ ਜਾ ਕੇ ਇੱਕ ਖੁੰਜੇ 'ਚ ਨਹੀਂ ਬੈਠੇ, ਉਹ ਹੈਗੇ ਆ ਲਰਨਿੰਗ ਅਸਿਸਟੈਂਟਸ ਟੀਚਰਸ ਜਿਹਨਾਂ ਬੱਚਿਆਂ ਨੂੰ ਐਕਸਟਰਾ ਹੈਲਪ ਦੀ ਲੋੜ ਹੁੰਦੀ ਆ, ਸਪੈਸ਼ਲ ਨੀਡਸ ਟੀਚਰਸ, ਲਾਇਬ੍ਰੇਰੀਅਨਸ, ਕਾਉਂਸਲਰਸ, ਇਹਦੇ ਨਾਲ ਸਪੈਸ਼ਲਿਸਟ ਟੀਚਰਸ ਹੋਣ, ਬਹੁਤ ਖੁਸ਼ੀ ਹੁੰਦੀ ਆ। ਪਰ ਸਭ ਤੋਂ ਵੱਡੀ ਗੱਲ ਸਾਡੇ ਸਰੀ ਦੇ ਵਿੱਚ ਇਹ ਵੀ ਹੈਗੀ ਆ, ਅਤੇ ਸਰੀ ਵਾਲਿਆਂ ਨੂੰ ਵੀ ਸੋਚਣਾ ਚਾਹੀਦਾ ਆ, ਕਿਉਂ ਸਿਰਫ ਕਿਉਂ ਸਰੀ ਦੇ ਵਿੱਚ 7,000 ਬੱਚਾ
ਫੋਟਬਲਸ ਵਿੱਚ ਬੈਠਾ ਸੀਗਾ ਲਿਬਰਲ ਸਰਕਾਰ ਦੇ ਥੱਲੇ। ਦੇਖੋ ਉਹ ਕਹਿਣਗੇ ਵੀ ਇੱਥੇ ਵੀ ਬਹੁਤ ਸਾਰੇ ਲੋਕ ਆਉਂਦੇ ਸੀ, ਬਿਲਕੁਲ 16 ਸਾਲਾਂ 'ਚ ਉਹਨਾਂ ਨੂੰ ਪਤਾ ਨਹੀਂ ਸੀ ਕਿਉਂ, ਉਹ ਤਾਂ 20 ਸਾਲ ਪਹਿਲਾਂ ਪਤਾ ਸੀਗਾ ਵੀ ਹਰੇਕ ਸਾਲ ਕਿੰਨੇ ਲੋਕ ਆਉਂਦੇ ਆ, ਅਤੇ ਉਹਨਾਂ ਨੂੰ ਪਤਾ ਵੀ ਸੀਗਾ, ਅਤੇ ਜਦੋਂ ਇੰਨੀ ਪਾਪੂਲੇਸ਼ਨ ਵੱਧ ਵੀ ਗਈ ਸੀਗੀ ਫਿਰ ਵੀ ਉਹਨਾਂ ਨੇ ਸਕੂਲ ਨਹੀਂ ਸੀ ਬਣਾਏ। ਮੈਂ ਖਲੋਨਾ ਗਈ ਸੀ ਜੀ, ਖਲੋਨਾ ਵਿੱਚ ਵੀ ਪੋਰਟੇਬਲਸ ਹੈਗੇ ਆ, ਪਰ ਉੱਥੇ 7000 ਬੱਚਾ ਪੋਰਟੇਬਲਸ ਵਿੱਚ ਨਹੀਂ ਬੈਠਾ, ਉਹ ਸਿਰਫ ਸਰੀ ਚ ਹੀ ਆ। ਖਲੋਨਾ ਵੀ ਫਾਸਟ ਗਰੋਇੰਗ ਬਿਲਕੁਲ ਡਿਸਟ੍ਰਿਕਟ ਹੈਗੀ ਆ, ਤੇ ਸਰੀ ਦੇ ਵਿੱਚ ਹੈਗਾ ਵੀ ਸਰੀ ਦੇ ਨਾਲ ਕਿਉਂ ਇੰਨੀ ਵੱਡੀ ਬੇਇਨਸਾਫੀ ਕੀਤੀ ਗਈ। ਤੇ ਹੁਣ ਅਸੀਂ ਕਾਫੀ ਸਕੂਲ ਅਨਾਊਂਸ ਕਰ ਦਿੱਤੇ ਆ, ਮਿਨਿਸਟਰ ਨੇ 500+ million dollars ਅਲੋਕੇਟਡ ਕੀਤੇ ਆ ਫੋਰ ਸਕੂਲਸ ਐਂਡ ਫੋਰ ਰਿਪੇਅਰਸ ਫੋਰ ਸਾਈਜ਼ਮਿਕ ਅਪਗ੍ਰੇਡਿੰਗ, ਅਰਥਕੁਏਕ ਦਾ ਵੀ ਇੱਥੇ ਡਰ ਰਹਿੰਦਾ ਆ ਨਾ, ਅਤੇ ਕਈ ਤਾਂ ਸਕੂਲ ਇੰਨੇ ਪੁਰਾਣੇ ਹੋਏ ਪਏ ਆ ਵੀ ਪੁਰਾਣੀ ਸਰਕਾਰ ਨੇ ਤਾਂ ਉਹਨਾਂ ਦੀਆਂ ਛੱਤਾਂ ਵੀ ਨਹੀਂ ਬਣਾਈਆਂ, ਅਤੇ ਜ਼ਰੂਰਤ ਆ ਉਹ ਛੱਤਾਂ ਬਣਾਉਣ ਦੀਆਂ ਵੀ। ਅਤੇ ਅਸੀਂ ਹੁਣ ਪਲਾਨਿੰਗ ਸ਼ੁਰੂ ਹੋ ਗਈ ਆ, ਕਾਫੀ ਸਕੂਲ ਅਨਾਊਂਸ ਹੋ ਹਟੇ ਆ, ਸੈਕੰਡਰੀ 2 ਸਕੂਲ ਅਨਾਊਂਸ ਹੋ ਹਟੇ ਆ, 2 ਐਲੀਮੈਂਟਰੀ, 4-5 ਐਕਸਟੈਂਸ਼ਨ ਵੀ ਅਨਾਊਂਸ ਅਸੀਂ ਕਰ ਹਟੇ ਹਾਂ। ਬਹੁਤ ਖੁਸ਼ੀ ਹੁੰਦੀ ਜਦੋਂ ਮਿਨਿਸਟਰ ਆ ਕੇ ਅਨਾਊਂਸਮੈਂਟ ਕਰਦੇ ਆ, ਅਤੇ ਪਰ ਹੁਣ ਆਉਂਦੇ ਸਮੇਂ ਦੇ ਵਿੱਚ ਕਾਫੀ ਹੋਰ ਸਕੂਲ ਵੀ ਅਨਾਊਂਸ ਹੋਣਗੇ, ਕਰਕੇ 20 ਹੋਰ ਪ੍ਰੋਜੈਕਟ ਹੈਗੇ ਆ ਜਿਹੜੇ ਪਲਾਨਿੰਗ ਸਟੇਜ 'ਤੇ ਗਏ ਆ। ਉਹ ਜਦੋਂ ਪਲਾਨਿੰਗ ਸਟੇਜ ਖਤਮ ਹੋ ਜਾਵੇ ਫਿਰ ਉਹ ਪ੍ਰੋਕਿਊਰਮੈਂਟ ਅਤੇ ਬਾਕੀ ਸਾਰੀਆਂ ਸਟੇਜਾਂ 'ਤੇ ਜਾਂਦੇ ਆ, ਉਦੋਂ ਮਨੀ ਐਲੋਕੇਟ ਕੀਤੀ ਜਾਂਦੀ ਆ, ਪਰ ਪੈਸਾ ਉੱਥੇ ਹੈਗਾ ਆ ਰੱਖਿਆ ਆ ਬਜਟ ਦੇ ਵਿੱਚ। ਅਤੇ ਇਸ ਕਰਕੇ ਖੁਸ਼ੀ ਹੁੰਦੀ ਆ ਵੀ ਅਸੀਂ ਸਕੂਲ ਬਣਾਉਂਦੇ ਹਾਂ, ਅਤੇ ਮੈਨੂੰ ਬਾਜੇ ਵੇਲੇ ਆਸਾ ਆਉਂਦਾ ਆ ਜਦੋਂ ਓਪੋਜੀਸ਼ਨ ਜਿਹੜੇ ਬੈਠੇ ਆ ਲਿਬਰਲ ਹੁਣ ਕਹਿੰਦੇ ਵੀ ਕਾਹਤੇ ਇੰਨੇ ਸਾਰੇ ਬੱਚੇ ਪੋਰਟੇਬਲਸ ਵਿੱਚ ਬੈਠੇ ਆ ਸਰੀ ਦੇ ਵਿੱਚ। ਉਹਨਾਂ ਵੇਲੇ ਸੋਚ ਰਹੀ ਸੀਗੀ ਤੁਹਾਨੂੰ ਅੱਜ ਚੇਤਾ ਆਇਆ, ਸਾਡੀ ਸਰਕਾਰ ਬਣੀ ਨੂੰ 8 ਮਹੀਨੇ ਹੋਏ ਆ, ਆ ਪਹਿਲੀ ਸਾਡੀ ਬਜਟ ਆ, ਫਿਰ ਵੀ ਤੁਸੀਂ ਦੇਖੋ ਅਸੀਂ ਕੀ ਕੁਛ ਕਰ ਦਿੱਤਾ। ਤੁਹਾਨੂੰ ਉਦੋਂ ਚੇਤਾ ਨਹੀਂ ਸੀ ਆਉਂਦਾ ਜਦੋਂ ਤੁਹਾਡੀ ਸਰਕਾਰ ਸੀਗੀ, ਤੁਹਾਡੇ ਹੱਥ ਵਿੱਚ ਸਭ ਕੁਛ ਸੀਗਾ, ਅਤੇ ਹੁਣ ਬਹੁਤ ਗਰਵ ਹੈਗਾ ਆ ਵੀ ਮਿਨਿਸਟਰ ਫਲੈਮਿੰਗ, ਅਤੇ ਮੈਂ ਮਿਨਿਸਟਰ ਫਲੈਮਿੰਗ ਦੀ ਬਹੁਤ ਹੀ ਰਿਸਪੈਕਟ ਕਰਦੀ ਹਾਂ, ਉਹ ਟੌਪ ਨੌਚ ਐਡਵੋਕੇਟ ਹੈਗਾ ਆ ਐਜੂਕੇਸ਼ਨ ਲਈ, ਜਿਸ ਸਮਝਦਾਰੀ ਦੇ ਨਾਲ ਇਨਫੋਰਮੇਸ਼ਨ ਦੇ ਨਾਲ ਉਹ ਸਰੀ ਦੇ ਨਾਲ ਕੰਮ ਕਰ ਰਿਹਾ ਆ। ਅਤੇ ਮੈਂ ਸਰੀ ਬੋਰਡ ਸਕੂਲ ਬੋਰਡ ਚੇਅਰ ਲੋਰੀ ਲਾਸਨ ਦਾ ਵੀ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ, ਕਰਕੇ ਉਹ ਵੀ ਅਤੇ ਸੁਪਰਇੰਟੈਂਡੈਂਟ ਵੀ ਬਹੁਤ ਕਲੋਸਲੀ ਕੰਮ ਕਰ ਰਹੇ ਆ ਸਾਡੀ ਸਰਕਾਰ ਦੇ ਨਾਲ। ਸਪੈਸ਼ਲ ਪ੍ਰੋਜੈਕਟ ਸੈਂਟਰ ਹੋਰ ਕਿਸੇ ਸੂਬੇ 'ਚ ਨਹੀਂ, ਸਪੈਸ਼ਲ ਪ੍ਰੋਜੈਕਟ ਸੈਂਟਰ ਬਣਿਆ ਆ ਸਰੀ ਦੇ ਵਿੱਚ, ਅੱਛਾ ਜੀ, ਹੋਰ ਕਿਸੇ ਸ਼ਹਿਰ ਵਿੱਚ ਹੈ ਨਹੀਂਗਾ, ਟੂ ਐਕਸਪੈਡਾਈਟ ਥਿੰਗਸ, ਟੂ ਸਪੀਡ ਥਿੰਗਸ ਅਪ। ਇਦੋਂ ਵੱਧ ਆਪਾਂ ਨੂੰ ਨਹੀਂ ਸੋਚਣਾ ਚਾਹੀਦਾ, ਪਰ ਸਕੂਲ ਓਵਰਨਾਈਟ ਨਹੀਂ ਬਣਦੇ, ਪਲਾਨਿੰਗ ਹੁੰਦੀ ਆ ਸਭ ਕੁਛ, ਪਰ ਸਾਡੇ ਪ੍ਰੀਮੀਅਰ ਨੇ ਕਮਿਟਮੈਂਟ ਕੀਤੀ ਸੀਗੀ ਵੀ ਇੱਥੇ ਸਕੂਲ ਜ਼ਰੂਰ ਬਣਨਗੇ ਅਤੇ ਬਣ ਰਹੇ। ਜਿਹਨੇ ਮੈਨੂੰ ਇਹ ਦੱਸਿਓ, ਕਈ ਲੋਕ ਇਹ ਵੀ ਸੋਚਦੇ ਆ ਕਿ ਜਿਹੜਾ ਇੰਨਾ ਹੈ ਲੋਕ ਲੁਭਾਉਣਾ ਬਜਟ ਪੇਸ਼ ਕਰ ਦਿੱਤਾ, ਆਉਂਦੇ ਨੇ ਟੋਲ ਚੱਕ ਦਿੱਤੇ, ਬ੍ਰਿਜ ਦੀ ਅਨਾਊਂਸਮੈਂਟ ਕਰ ਦਿੱਤੀ, ਜੇ ਵੀ ਕਰ ਦਿੱਤਾ ਬੋ ਵੀ ਕਰ ਦਿੱਤਾ, ਕਹਿੰਦੇ ਕਿਤੇ ਇਸ ਡਰੋਂ ਤਾਂ ਨਹੀਂ ਕਰੀ ਜਾਂਦੇ ਕਿ ਸਾਨੂੰ ਕਿਤੇ ਗ੍ਰੀਨ ਵਾਲੇ ਸਾਡੀ ਸਪੋਰਟ ਨਾ ਖਿੱਚ ਲੈਣ, ਤਾਂ ਕਿ ਜਿਹੜੀ ਆਉਣ ਵਾਲੀ ਅਸੀਂ ਇਲੈਕਸ਼ਨ ਲੜਨੀ ਆ ਲੋਕ ਕਹਿਣ ਕਿ ਨਹੀਂ। ਦੇਖੋ ਇਹ ਵਾਕਈ ਤੇਜ਼ ਤੇਜ਼ ਕੰਮ ਕਰਦੇ ਸੀ, ਕਈ ਅਨਾਊਂਸਮੈਂਟ ਅਸੀਂ ਕੀਤੇ ਤੁਹਾਨੂੰ ਪਤਾ ਜਿੱਥੇ ਗ੍ਰੀਨ ਸਾਡਾ ਸਪੋਰਟ ਵੀ ਨਹੀਂ ਕਰਦੇ, ਰਾਈਟ, ਪਰ ਫਿਰ ਵੀ ਉਹਨਾਂ ਨੇ ਗਵਰਨਮੈਂਟ ਨਹੀਂ ਕਰਾਉਣੀ ਕਰਕੇ ਸਾਡੇ ਕੋਲ ਅਗਰੀਮੈਂਟ ਹੈਗੀ ਆ। ਅੱਛਾ ਜੀ, ਪਰ ਦੇਖੋ 16 ਸਾਲ, ਹਾਂ, ਜਿੱਦਾਂ ਕਹਿੰਦੇ ਹੁੰਦੇ ਵੀ ਕੋਈ ਬਨਵਾਸ ਗਿਆ ਆ ਨਾ ਜੀ, ਉਹ 14 ਸਾਲ ਬਾਅਦ ਮੁੜ ਆਏ ਸੀ ਜੀ, 16 ਸਾਲ ਨਿਕਲ ਗਏ ਨੇ ਜਿੱਥੇ ਜਿਹੜੀ ਪਹਿਲੀ ਸਰਕਾਰ ਸੀਗੀ ਲਿਬਰਲ ਦੀ ਜੀ, ਦੇ ਅਟੈਕਟ ਵਰਕਰਸ, ਦੇ ਅਟੈਕਟ ਪਬਲਿਕ ਸਰਵਿਸਿਸ, ਦੇ ਅਟੈਕਟ ਜਿਹੜੇ ਸਪੈਸ਼ਲ ਨੀਡ ਸੀਗੇ ਨਾ, ਉਹਨਾਂ ਕੋਲ ਬੱਸ ਪਾਸਿਸ ਹੁੰਦੇ ਸੀਗੇ, ਇੱਦੋਂ ਘਟੀਆ ਗੱਲ ਕੀ ਹੋ ਸਕਦੀ ਹੈ, ਉਹਨਾਂ ਦੇ ਬੱਸ ਪਾਸਿਸ ਵੀ ਲੈ ਲਏ ਸੀਗੇ। ਸਾਡੇ ਸੀਨੀਅਰਸ ਜਿਹੜੇ ਜੋਰਿੰਗ ਦੇ ਹਫ਼ਤੇ ਫੈਰੀ 'ਤੇ ਜਾਂਦੇ ਹੁੰਦੇ ਸੀਗੇ ਆਪਣੇ ਪਰਿਵਾਰਾਂ ਨੂੰ ਮਿਲਣ, ਜਾਂ ਉੱਦਾਂ ਵੀ ਉਹਨਾਂ ਦੀ ਆਊਟਿੰਗ ਹੋ ਜਾਂਦੀ ਹੁੰਦੀ ਸੀ, ਫੈਰੀ ਉਹਨਾਂ ਦਿਨ ਵਿੱਚ ਅੱਧੀ ਖਾਲੀ ਹੁੰਦੀ ਹੈ ਤੁਹਾਨੂੰ ਪਤਾ ਹੀ ਹੈ, ਉਹ ਵੀ ਉਹਨਾਂ ਨੇ ਵਾਪਸ ਲੈ ਲਏ ਸੀਗੇ। ਇਸ ਤਰ੍ਹਾਂ ਦੀ ਸਰਕਾਰ ਸੀਗੀ, ਮੀਨ ਸਪਿਰਿਟ ਜੀ। ਹੁਣ ਸਾਨੂੰ ਲੱਗਦਾ ਵੀ ਜਦੋਂ ਸਰਕਾਰ ਬਣੀ ਵੀ ਲੋਕਾਂ ਨੇ 16 ਸਾਲ ਲਈ ਇੰਤਜ਼ਾਰ ਕੀਤਾ ਆ, ਵੀ ਕਿਉਂ ਅਸੀਂ ਉਹਨਾਂ ਦਾ ਇੰਤਜ਼ਾਰ ਇੱਦੋਂ ਵੀ ਲੰਬਾ ਕਰੀਏ, ਜੋ ਕੁਛ ਸਾਡੇ ਕੋਲ ਦਵਾ ਸ਼ੱਟ ਜਲਦੀ ਕਰ ਹੋ ਗਿਆ ਪਹਿਲੇ ਜੀ, ਅਤੇ 9 ਮਹੀਨਿਆਂ ਵਿੱਚ ਅਸੀਂ ਉਹ ਕਰ ਦਿੱਤਾ ਜੋ ਕੁਛ ਸਾਡੇ ਹੱਥ ਵਿੱਚ ਸੀਗਾ, ਜੋ ਕੁਛ ਬਜਟ ਵਿੱਚ ਆਉਣਾ ਸੀਗਾ ਫੁੱਲ ਬਜਟ ਵਿੱਚ ਉਹ ਹੁਣ ਕਰ ਦਿੱਤਾ, ਹਾਲੇ ਬਹੁਤ ਕੁਛ ਕਰਨ ਵਾਲਾ ਆ। ਪਰ ਤੁਸੀਂ ਦੇਖੋ ਜਦੋਂ ਅਸੀਂ ਦੇਖੀਦਾ 6.6 billion ਇਨਵੈਸਟਮੈਂਟ ਇਨ ਹਾਊਸਿੰਗ, $1 billion ਇਨਵੈਸਟਮੈਂਟ ਇਨ ਚਾਈਲਡ ਕੇਅਰ, $26.2 billion ਇਨਵੈਸਟਮੈਂਟ ਇਨ ਇਨਫਰਾਸਟ੍ਰਕਚਰ, ਇਹ ਸਭ ਕੁਛ
ਇੱਦਾਂ ਨਹੀਂ ਵੀ ਇਹ ਕਿਤੇ ਖੁੰਜੇ 'ਚ ਰੱਖ ਦੇਣੇ ਆ, ਜਦੋਂ ਇਹ ਇਨਵੈਸਟਮੈਂਟ ਲਾਗੂ ਹੋਣੀ ਆ, ਬ੍ਰਿਜ ਬਣੂਗੀ, LRT ਬਣੂਗੀ, ਗਾਂ ਸਕੂਲ ਬਣਨਗੇ, ਹਸਪਤਾਲ ਬਣਨਗੇ, ਉਹ ਤਾਂ ਆਪਾਂ ਨੂੰ ਪਤਾ ਸਰੀ 'ਚ ਬਣੂਗਾ ਹੀ, ਲੋਕਾਂ ਦੇ ਬਣ ਰਹੇ ਆ, ਉਹਦੇ ਨਾਲ ਇੱਕ ਤਾਂ ਲੋਕਾਂ ਲਈ ਸਹੂਲਤਾਂ ਵੱਧਦੀਆਂ ਆ, ਲੋਕਾਂ ਦੀ ਲਾਈਫ ਈਜ਼ੀ ਹੋ ਜਾਂਦੀ ਆ, ਦੂਸਰੀ ਆ ਜਦੋਂ ਉਹ ਚੀਜ਼ਾਂ ਬਣਦੀਆਂ ਆ ਨਾ, ਕੰਮ ਕਿੰਨਾ ਵੱਧਦਾ ਆ, ਜਦੋਂ ਬ੍ਰਿਜ ਬਣਨੀ ਆ ਕਿੰਨੇ ਕੰਮ ਹੋਣੇ ਆ, ਜਦੋਂ ਸਾਡੇ ਸਕੂਲ ਬਣਨੇ ਆ ਕਿੰਨੇ ਕੰਮ ਹੋਣੇ ਆ। ਇੱਕ ਸਾਡੇ ਪ੍ਰੀਮੀਅਰ ਨੇ ਕਿਹਾ ਆ ਵੀ ਮੇਰੀ ਮਿਨਿਸਟਰੀ ਵਿੱਚ ਹੈਗਾ ਪ੍ਰੋਕਿਊਰਮੈਂਟ, ਵੀ ਤੁਸੀਂ ਪਾਲਿਸੀਜ਼ ਐਸੀ ਬਣਾਵੋ, ਸਾਡੀ ਕੰਸਲਟੇਸ਼ਨ ਚੱਲ ਰਹੀ ਆ ਜਿਹੜੀ ਸਮਾਲ ਐਂਡ ਮੀਡੀਅਮ ਸਾਈਜ਼ ਬਿਜ਼ਨੈਸਿਸ ਨੂੰ ਜਿਹੜੇ ਸਾਰੇ ਖੁੰਜਿਆਂ 'ਚ ਹੈਗੇ ਆ BC ਦੇ ਵਿੱਚ, ਉਹਨਾਂ ਨੂੰ ਵੀ ਫਾਇਦਾ ਹੋਵੇ। ਅੱਛਾ, ਹੁਣ ਤੁਸੀਂ ਗੱਲ ਕੀਤੀ ਹੈ ਸਮਾਲ ਬਿਜ਼ਨਸ ਦੀ, ਇਹ ਦੱਸਿਓ ਇਹਨੂੰ ਸਾਫ਼ ਕਰਿਓ ਤਸਵੀਰ ਨੂੰ ਥੋੜ੍ਹਾ ਜਿਹਾ। MSP ਦੀ ਗੱਲ ਚੱਲੀ ਕਿ ਐਲੀਮੀਨੇਟ ਕਰ ਦਿੱਤੀ ਜਾਏਗੀ, ਪਰ ਪੇਰੋਲ ਦੇ ਵਿੱਚ ਕਹਿੰਦੇ ਉਹ ਦੇਣੀ ਪਿਆ ਕਰੇਗੀ ਇੰਪਲੋਇਰ ਨੂੰ, ਉਹ ਦੱਸਿਓ ਜੋ ਕਿੰਨੀ ਕੁ ਜਿਸ ਦੀ ਇਨਕਮ ਹੋਇਆ ਕਰੇਗੀ ਉਹਨੂੰ ਦੇਣੀ ਪਿਆ ਕਰੇਗੀ ਜਾਂ ਸਾਰਿਆਂ ਨੂੰ ਦੇਣੀ ਪਿਆ ਕਰੇਗੀ, ਉਹ ਕੀ ਹੈ ਜੀ? ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹੂੰਗੀ ਵੀ ਇਹੋ ਹੀ ਸਰਕਾਰ ਸੀਗੀ ਜਿਹਨਾਂ ਨੂੰ ਕਦੀ ਨਹੀਂ ਸੀ ਦੁੱਖ ਲੱਗਦਾ ਵੀ ਸਿਰਫ ਸਾਡੇ ਸੂਬੇ ਦੇ ਵਿੱਚ MSP ਟੈਕਸ ਸੀਗਾ, ਹੋਰ ਕਿਸੇ ਸੂਬੇ 'ਚ ਹੈ ਨਹੀਂ। ਉਹਨਾਂ ਨੂੰ ਇਹ ਵੀ ਪਤਾ ਸੀਗਾ ਵੀ ਲੋਕਾਂ ਦੇ ਮੂਹਰੇ ਇੰਨੀਆਂ ਮੁਸ਼ਕਲਾਂ ਸੀਗੀਆਂ, ਜਿਹਨਾਂ ਦੀ ਆਮਦਨ ਬਹੁਤ ਘੱਟ ਸੀਗੀ, ਜਿਹਨਾਂ ਦਾ ਖਰਚਾ ਇਹਨਾਂ ਨੇ ਡਬਲ ਕਰ ਦਿੱਤਾ ਸੀਗਾ। ਅਸੀਂ ਪਹਿਲਾਂ 50% ਘੱਟ ਕੀਤਾ, ਹੁਣ 1 ਜਨਵਰੀ ਨੂੰ ਖਤਮ ਕਰ ਦੇਣਾ। ਅੱਛਾ ਜੀ, ਨੋ ਵਨ ਵਿਲ ਪੇ, ਪਰ ਇੱਕ ਸਪੈਸ਼ਲ ਪੇਰੋਲ ਟੈਕਸ ਲਾਗੂ ਕੀਤਾ, ਉਹਦੇ ਪੁੱਛਦੇ ਜੋ ਕੀ ਹੈ ਉਹ ਮੈਂ ਤੁਹਾਨੂੰ ਦੱਸਣ ਲੱਗੀ। ਦੇਖੋ, 85% ਆਫ ਦ ਬਿਜ਼ਨਸਿਸ, 85% ਬਿਜ਼ਨਸ BC ਦੇ ਵਿੱਚ, ਉਹਨਾਂ ਦੇ ਉੱਪਰ 0 ਟੈਕਸ ਹੋਣਾ, 0। ਅੱਛਾ ਜੀ, ਉਹ ਫਿਰ ਕਿਹੜੇ ਨੇ ਜਿਹੜੇ ਪੇਰੋਲ? ਮੈਂ ਤੁਹਾਨੂੰ ਦੱਸਦੀ ਹਾਂ, 0 ਹੋਣਾ ਆ। 10% ਨੇ ਪਰਸੈਂਟੇਜ ਦੇਣੀ ਆ ਛੋਟੀ। ਅੱਛਾ ਜੀ, ਸਿਰਫ 5% ਆ ਜਿਸ ਤੇ ਪੇਰੋਲ ਟੈਕਸ, ਸਿਰਫ ਉਹਨਾਂ ਦਾ ਪੇਰੋਲ ਤੇ 1.9% ਹੋਣਾ ਆ। ਜਿਹਦੀ ਪੇਰੋਲ, ਸਿਰਫ ਪੇਰੋਲ ਉਹਨਾਂ ਦੀ ਹੈਗੀ ਆ 500,000 ਦੀ, 5 ਲੱਖ ਦੀ। ਕਿੰਨਾ ਚਿਰ ਦੀ? ਮਹੀਨੇ ਦੀ? ਨਹੀਂ ਨਹੀਂ, ਸਾਲ ਦੀ। ਸਾਲ ਦੀ? ਅੱਛਾ ਜੀ, ਉਹਨਾਂ ਦੇ ਉੱਪਰ ਕੋਈ ਟੈਕਸ ਹੈ ਨਹੀਂ। ਅੱਛਾ ਜੀ, 85% ਆਫ ਬਿਜ਼ਨਸਿਸ ਇਨ BC ਫਿਟ ਇਨ ਦੈਟ ਕੈਟਾਗਰੀ। ਓਕੇ, ਸਮਾਲ ਬਿਜ਼ਨਸ ਨੇ। ਹਾਂਜੀ ਜੀ, ਜਿਹਨਾਂ ਦੀ ਪੇਰੋਲ ਹੈਗੀ ਆ 500,000, 5 ਲੱਖ ਤੋਂ 1.5 ਮਿਲੀਅਨ ਜੀ, ਉਹਨਾਂ 'ਤੇ ਹੋਣੀ ਆ ਸਮਾਲ ਪਰਸੈਂਟੇਜ। ਅੱਛਾ ਜੀ, ਅਤੇ ਫੁੱਲ 1.9 ਉਹਨਾਂ ਨੂੰ ਦੇਣੀ ਪੈਣੀ ਆ ਜਿਹਨਾਂ ਦੀ ਪੇਰੋਲ ਹੈਗੀ ਆ 1.5 ਮਿਲੀਅਨ ਤੋਂ ਅਬਵ। ਅੱਛਾ, ਉਹ ਬਹੁਤ ਬਹੁਤ ਵੱਡੇ ਬਿਜ਼ਨਸ ਹੁੰਦੇ ਕਮਿਊਨਿਟੀ ਵਿੱਚ, ਅਤੇ ਜਿਹੜੇ ਪਹਿਲਾਂ ਵੀ ਜਿਹੜੇ ਉਹਨਾਂ ਦੇ ਕੋਲ ਕੰਮ ਕਰਦੇ ਆ ਉਹਨਾਂ ਦੇ MSP ਪ੍ਰੀਮੀਅਮ ਦਿੰਦੇ ਹੋਣਗੇ ਜੀ। ਬਿਕਾਜ਼ ਜੇ ਨਹੀਂ ਦਿੰਦੇ ਸੀਗੇ ਫਿਰ ਗਲਤ ਕੰਮ ਸੀ, ਮੈਂ ਆਪ ਕਹੂੰਗੀ। ਮੈਡੀਕਲ ਬੈਨੀਫਿਟ ਪਹਿਲਾਂ ਵੀ ਕੀ ਦਿੰਦੇ ਆ? ਪਹਿਲਾਂ ਵੀ MSP ਪ੍ਰੀਮੀਅਮ, ਕਈ ਤੁਹਾਨੂੰ ਪਤਾ ਜਿਹੜੇ ਕੰਮ ਕਰਦੇ ਸੀਗੇ ਉਹਨਾਂ ਦੇ ਇੰਪਲੋਇਰ ਦਿੰਦੇ ਸੀਗੇ ਜੀ ਜੀ। ਤੇ ਰੀਸੈਂਟਲੀ ਮੇਰੀ ਗੱਲ ਹੋਈ ਸੀਗੀ ਇੱਕ ਮੇਅਰ ਦੇ ਨਾਲ। ਅੱਛਾ ਜੀ, ਉਹ ਮੇਅਰ ਕਹਿੰਦੀ ਵੀ ਇੱਥੋਂ ਦੀ ਹੈ ਨੀਗੀ, ਇੰਟੀਰੀਅਰ ਦੀ ਆ, ਕਹਿੰਦੀ ਜਿਹਨੀ ਪਹਿਲਾਂ ਤਾਂ ਸਾਨੂੰ ਫਿਕਰ ਪੈ ਗਿਆ ਸੀ। ਅੱਛਾ ਜੀ, ਮੈਂ ਕਿਹਾ ਕਾਹਤੇ? ਕਹਿੰਦੀ ਪੇਰੋਲ ਟੈਕਸ ਸੁਣ ਕੇ। ਮੈਂ ਕਿਹਾ ਫਿਰ ਕਹਿੰਦੀ ਵੀ ਅਸੀਂ ਆਪਣੇ ਟ੍ਰੈਜਰਰ ਨੂੰ ਕਿਹਾ ਵੀ ਤੂੰ ਨੰਬਰ ਕਰੰਚਿੰਗ ਕਰ। ਅੱਛਾ ਜੀ, ਕਹਿੰਦੀ ਜਦੋਂ ਉਹ ਨੰਬਰ ਕਰੰਚਿੰਗ ਕੀਤੀ ਕਹਿੰਦੀ ਵੀ ਆਰ ਗੋਇੰਗ ਟੂ ਬ੍ਰੇਕ ਈਵਨ। ਓਕੇ, ਕਹਿੰਦੀ ਦਿਸ ਇਜ਼ ਗੁੱਡ। ਇਸ ਕਰਕੇ ਨਾ ਵੀ ਇਹ ਨਾ ਵੀ ਉਹ ਨਾਲੇ ਕਹੀ ਜਾਂਦੇ ਡਬਲ ਡਿਪਿੰਗ ਹੋ ਰਹੀ ਆ। ਦੇਖੋ, ਇਸ ਸਾਲ ਦੇ ਵਿੱਚ ਜੀ ਕਿਸੇ ਵੀ ਇੰਪਲੋਇਰ ਨੂੰ ਪੇਰੋਲ ਟੈਕਸ ਨਹੀਂ ਦੇਣਾ ਪੈਂਦਾ, ਤੇ ਨਾ ਹੀ ਉਹ 50% ਉਹਨਾਂ ਨੂੰ MSP ਵੀ ਮਾਫ ਕੀਤਾ ਆ, ਉਹਨਾਂ ਦਾ ਫਾਇਦਾ ਹੀ ਆ। ਬਿਲਕੁਲ, ਯਾ ਆਉਂਦੇ ਸਾਲ ਨੂੰ ਉਹਨਾਂ ਨੇ ਪੇਰੋਲ ਟੈਕਸ ਦੇਣਾ ਆ ਜੀ, ਉਦੋਂ ਆਉਂਦੇ ਸਾਲ ਨੂੰ ਵੀ ਗਾਂ ਫਿਰ ਦੇਈ ਜਾਣਾ ਆ। ਇਹਦੇ ਵਿੱਚ ਕੋਈ ਡਬਲ ਡਿਪਿੰਗ ਹੈ ਨਹੀਂ ਗੀ। ਇਹਦੇ ਵਿੱਚ ਜਦੋਂ ਤੁਸੀਂ ਸੋਚੋ, ਬਹੁਤ ਹੀ ਮੈਂ ਤਾਂ ਸੋਚਦੀ ਹਾਂ ਵੀ ਠੀਕ ਤਰੀਕੇ ਦੇ ਨਾਲ ਇਹ ਟੈਕਸ ਲਾਗੂ ਕੀਤਾ ਗਿਆ ਆ। ਜਦੋਂ ਅਸੀਂ ਸੋਚੀਏ 85% ਬਿਜ਼ਨਸਿਸ ਨੂੰ ਲੱਗਣਾ ਹੀ ਨਹੀਂ, ਪਰ ਫਿਰ ਵੀ ਲਿਬਰਲ ਥਾਂ ਥਾਂ ਜਾ ਕੇ ਇਹੀ ਰੌਲਾ ਪਾ ਰਹੇ ਆ, ਬਿਜ਼ਨਸ ਦਾ ਨੁਕਸਾਨ, ਬਿਜ਼ਨਸ ਦਾ ਨੁਕਸਾਨ। ਜਿਹੜੇ ਟੌਪ 5% ਹੈਗੇ ਆ ਉਹਨਾਂ ਲਈ ਵੀ ਥੋੜ੍ਹਾ ਕੁ ਫਰਕ ਹੋ ਸਕਦਾ, ਪਹਿਲਾਂ ਵੀ ਦਿੰਦੇ ਹੋਣ, ਥੋੜ੍ਹਾ ਕੁ ਪਊਗਾ, ਇੰਨਾ ਉਹਨਾਂ 'ਤੇ ਵੀ ਨਹੀਂ ਪੈਣਾ ਜੀ। ਜਿਨੀ ਜੀ, ਜਿਸ ਤਰ੍ਹਾਂ ਆਪਾਂ ਪਹਿਲਾਂ ਕੁਝ ਹਾਈਲਾਈਟਸ ਦੇ ਮੁਤਲਕ ਗੱਲ ਕੀਤੀ ਹੈ, ਇੱਕ ਮੈਨੂੰ ਦੱਸਿਓ, ਬਹੁਤ ਸਾਰੇ ਲੋਕਾਂ ਦਾ ਕੰਸਰਨ ਹੈ ਕਿ ਕਾਰਾਂ 'ਤੇ ਉੱਤੇ ਕਾਫੀ ਟੈਕਸ ਗਾ ਦਿੱਤਾ, ਉਹ ਕਿਹੜੀਆਂ ਕਾਰਾਂ ਨੇ, ਟੈਕਸ ਕਿਹਨਾਂ 'ਤੇ ਵਧਾਇਆ ਜੀ? ਉਹਨਾਂ ਕਾਰਾਂ ਦੇ ਉੱਪਰ ਟੈਕਸ ਵਧਾਇਆ ਜਿਹੜਾ ਆਪਾਂ ਕਹੀਦਾ ਲਕਸ਼ਰੀ ਖਾਸ, ਉਹ ਵੀ ਸੁਪਰ ਲਕਸ਼ਰੀ ਖਾਸ ਮੇਰੇ ਹਿਸਾਬ ਦੇ ਨਾਲ। ਅੱਛਾ ਜੀ, ਜਿਹੜਾ 1,25,000 ਤੋਂ ਉੱਪਰ ਹੋਣ ਜਾਂ 1.5 ਲੱਖ ਤੋਂ ਉੱਪਰ ਹੋਣ। ਦੇਖੋ, ਜਿਹੜੇ ਆਮ ਇਨਸਾਨ ਹੈਗੇ ਆ, ਮਿਡਲ ਕਲਾਸ ਪੀਪਲ, ਵੀ ਡਰਾਈਵ ਸਿੰਪਲ ਕਾਰਸ। ਮੈਂ ਆਪਣੀ ਗੱਲ ਕਰ ਲੈਂਦੀ ਹਾਂ,
ਮੈਨੂੰ ਕੈਨੇਡਾ ਆਈ ਨੂੰ 75 ਦੇ ਅਸੀਂ ਆਏ ਹਾਂ ਜੀ, 75 ਤੋਂ ਅੱਜ ਤੱਕ ਸਿਰਫ 3 ਕਾਰਾਂ ਰਹੀਆਂ ਹੈ। ਅੱਛਾ ਜੀ, ਕਾਰ ਲੈ ਲਈਦੀ ਆ ਉਹਨਾਂ ਚਿਰ ਚਲਾਈਦੀ ਆ ਜਿੰਨਾ ਚਿਕਰ ਕਾਰ ਜਵਾਬ ਨਹੀਂ ਦਿੰਦੀ, ਜਿੰਨਾ ਚਿਕਰ ਕਾਰ ਜਵਾਬ ਨਹੀਂ ਦਿੰਦੀ। ਪਹਿਲਾਂ ਸੀਗੀ ਇੱਕ ਸਟੇਸ਼ਨ ਵਾਂਗਣ, ਉਦੋਂ ਨਿਆਣੇ ਨਿੱਕੇ ਜਿਹੇ ਸੀਗੇ, ਫਿਰ ਟੋਯੋਟਾ ਖੜੌਲਾ ਲੈ ਲਈ ਜੀ, ਤੇ ਫਿਰ ਉਹ ਸੀਗੀ ਆਪਣੀ ਮਾਲੇਬੂ, ਤਾਂ ਪਿਛਲੇ ਸਾਲ ਮੈਂ ਲਈ ਸੀਗੀ ਆ ਨਿਸਾਨ ਮਰਾਨੋ ਕਰਕੇ, ਹੁਣ ਥੋੜਾ ਸੌਖਾ ਹੋ ਜਾਂਦਾ ਉਹਦੇ ਵਿੱਚ ਬੈਠਣ ਲਈ, ਤੇ ਨਾਲੇ ਬੀਬੀ ਲਈ ਵੀ ਹੈਲਪ ਹੋ ਜਾਂਦੀ ਆ। ਪਰ ਮੇਰੇ ਸੋਚ ਦੇ ਵਿੱਚ ਜਿਹੜੇ ਵੀ ਕਹਿੰਦੇ ਆ ਵੀ ਇਹ ਟੈਕਸ ਲੱਗਣਾ ਨਹੀਂ ਚਾਹੀਦਾ ਸੀਗਾ, ਮੇਰੇ ਹਿਸਾਬ ਦੇ ਨਾਲ ਵੀ ਜੇ ਤੁਸੀਂ 1.5 ਲੱਖ ਦੀ ਕਾਰ ਲੈ ਸਕਦੇ ਆ ਫਿਰ ਤੁਸੀਂ ਉਹਦੇ ਉੱਪਰ ਟੈਕਸ ਵੀ ਥੋੜਾ ਜ਼ਿਆਦਾ ਦੇ ਸਕਦੇ ਆ, ਕਰਕੇ ਇੱਕ ਜਿਹੜਾ ਉਹ ਕਾਰਾਂ ਦੇ ਐਕਸੀਡੈਂਟ ਰੇਟਸ ਆ ਹਾਇਰ ਟੂ, ਉਹ ਵੀ ਆਪਾਂ ਨੂੰ ਪਤਾ ਆ। ਪਰ ਇਹ ਲਕਸ਼ਰੀ ਆਈਟਮ ਹੈਗਾ ਆ, ਤੇ ਸਾਡਾ ਜ਼ੋਰ ਸੀਗਾ ਐਤਕੀ ਔਨ ਮਿਡਲ ਕਲਾਸ ਪੀਪਲ। ਤੇ ਦੇਖੋ ਜੇ ਤੁਹਾਡੇ ਵਿੱਚ ਹਿੰਮਤ ਹੈਗੀ ਆ, ਮੈਂ ਨਹੀਂ ਕਹਿੰਦੀ ਵਧੀਆ ਕਾਰਾਂ ਨਾ ਲਵੋ, ਮੈਂ ਕਹਿੰਦੀ ਜੇ ਤੁਸੀਂ 4 ਲੱਖ ਦੀ ਵੀ ਕਾਰ ਲੈਣੀ ਆ ਲੈ ਲਓ ਲੈ ਲਓ, ਪਰ ਉਹਦੇ ਹਿਸਾਬ ਦੇ ਨਾਲ ਤੁਹਾਨੂੰ ਟੈਕਸ ਵੀ ਜ਼ਿਆਦਾ ਦੇਣਾ ਪਊਗਾ, ਬਿਕਾਜ਼ ਅਸੀਂ ਇਸ ਸਮਾਜ ਵਿੱਚ ਰਹਿੰਦੇ ਹਾਂ ਜਿੱਥੇ ਸਾਡੇ ਕੋਲ ਪ੍ਰੋਗਰੈਸਿਵ ਟੈਕਸ ਆ। ਸੋ ਇਸ ਤਰ੍ਹਾਂ ਦੱਸੋ, ਬਹੁਤ ਸਾਰੇ ਲੋਕ ਨੇ ਫੈਰੀ ਚੜ੍ਹਨ ਤੋਂ ਗੁਰੇਜ਼ ਕਰਦੇ ਸੀ, ਖਾਸ ਕਰਕੇ ਬਜ਼ੁਰਗਾਂ ਨੇ, ਅਤੇ ਤਰ੍ਹਾਂ ਤਰ੍ਹਾਂ ਕਰ ਦੇਣੀ ਕਿ ਅਸੀਂ ਕਿਵੇਂ ਪਰਿਵਾਰਾਂ ਨੂੰ ਮਿਲੀਏ, ਕਿਵੇਂ ਅਸੀਂ ਸੈਰ ਸਪਾਟਾ ਕਰੀਏ, ਉਹਦਾ ਕੀ ਕੀਤਾ ਜੀ? ਜਿਹੜੇ ਸੀਨੀਅਰਸ ਹੈਗੇ ਆ ਜੀ, ਪਹਿਲਾਂ ਉਹਨਾਂ ਨੂੰ ਫੈਰੀ ਫੈਰ ਨਹੀਂ ਸੀ ਦੇਣੀ ਪੈਂਦੀ, ਉਹ ਡੇਵ ਬੈਰਟ, ਤੁਹਾਨੂੰ ਪਤਾ ਡੇਵ ਬੈਰਟ ਸਾਡਾ NDP ਦਾ ਪ੍ਰੀਮੀਅਰ ਸੀਗਾ, ਉਹਨ 3 ਸਾਲਾਂ ਵਿੱਚ ਉਹ ਕੰਮ ਕੀਤੇ ਸੀਗੇ ਜਿਹੜੇ ਅਸੀਂ ਕਦੀ ਚੇਤਾ ਨਹੀਂ ਭੁਲਾ ਸਕਦੇ, ਲੋਕ ਵੀ ਯਾਦ ਕਰਦੇ ਉਹਨਾਂ। ਇੱਕ ਸੀਗਾ ਉਹਨ ਫੈਰੀ ਫ੍ਰੀ ਕੀਤੀ ਸੀਗੀ ਬਜ਼ੁਰਗਾਂ ਲਈ ਜੀ, ਅਤੇ ਉਹ ਹੀ ਲਿਬਰਲ ਸਰਕਾਰ ਨੇ ਉਹਨਾਂ 'ਤੇ ਫੈਰੀ ਫੈਰ ਲਾਗੂ ਕਰ ਦਿੱਤੀ ਸੀਗੀ, ਉਹਦੇ ਨਾਲ ਬਹੁਤ ਮੁਸ਼ਕਲਾਂ ਹੋਈਆਂ, ਇੱਕ ਪਰਿਵਾਰ ਨਹੀਂ ਇੱਕ ਦੂਸਰੇ ਨੂੰ ਮਿਲ ਸਕਦੇ ਸੀ, ਗ੍ਰੈਂਡ ਪੇਰੈਂਟਸ ਐਂਡ ਗ੍ਰੈਂਡ ਚਿਲਡਰਨਸ ਲਈ ਮੁਸ਼ਕਲਾਂ ਹੋ ਗਈਆਂ, ਅਤੇ ਇੱਕ ਕਈ ਵੀ ਇਕਨੋਮਿਕ ਇੰਪੈਕਟ ਵੀ ਹੁੰਦੇ ਸੀਗੇ, ਅਤੇ ਹੁਣ ਕਈ ਸੀਗੇ ਬਜ਼ੁਰਗ ਜਿਹੜੇ ਇੱਥੇ ਆ ਕੇ ਵੈਨਕੂਵਰ 'ਚ ਆ ਕੇ ਆਈਲੈਂਡ ਉੱਪਰ ਰਹਿੰਦੇ ਹੁੰਦੇ ਸੀ, ਉਹਨਾਂ ਦੇ ਬੱਚੇ ਇੱਥੇ ਸੈਟਲ ਹੋ ਗਏ ਆ, ਉਹ ਕਹਿੰਦੇ ਅਸੀਂ ਤਾਂ ਫੈਰੀ 'ਤੇ ਚੜ੍ਹ ਕੇ ਜਾ ਕੇ ਉੱਥੇ ਬੱਚੇ ਸੰਭਾਲੀਦੇ ਹੁੰਦੇ ਸੀਗੇ 4-5 ਦਿਨ ਲਈ, ਫਿਰ ਵਾਪਸ ਆਈਦਾ ਸੀਗਾ, ਹੁਣ ਕਹਿੰਦੇ ਅਸੀਂ ਉਹ ਵੀ ਕਰੀਦਾ, ਨਾਲੇ ਖਰਚ ਕਰੀਦਾ ਆ, ਨਾਲੇ ਅਸੀਂ ਜਾ ਕੇ ਬੱਚੇ ਸੰਭਾਲੀਦੇ ਆ। ਸੋ ਜਿਹੜਾ ਫ੍ਰੀਜ਼ ਕੀਤਾ ਆ ਉਹਦਾ ਅਸਰ ਬਿਜ਼ਨਸ ਕਮਿਊਨਿਟੀ 'ਤੇ ਵੀ ਪਊਗਾ, ਅੱਛਾ, ਅਤੇ ਟੂਰਿਜ਼ਮ ਲਈ ਬਹੁਤ ਵੱਡੀ ਗੱਲ ਹੋ ਗਈ ਆ। ਦੇਖੋ ਜਦੋਂ ਫੈਰੀ ਥੋੜ੍ਹੀ ਕੈਂਪਟੀ ਹੁੰਦੀ ਹੈ, ਤੁਹਾਨੂੰ ਪਤਾ ਆ ਵੀਕ ਡੇਜ਼ ਦੇ ਵਿੱਚ, ਜੇ ਉਸ ਟਾਈਮ ਸਾਡੇ ਬਜ਼ੁਰਗ ਉਸ ਫੈਰੀ 'ਤੇ ਚੜ੍ਹ ਜਾਣ, ਉਹਨਾਂ ਨੇ ਸਾਰੀ ਉਮਰ ਇੱਥੇ ਟੈਕਸ ਦਿੱਤਾ ਆ, ਬਿਲਕੁਲ, ਅਤੇ ਉਹਨਾਂ ਦਾ ਥੋੜ੍ਹਾ ਇੱਕ ਆਊਟਿੰਗ ਹੋ ਜਾਂਦੀ ਆ, ਇੱਕ ਉਹ ਆਪਣੇ ਪਰਿਵਾਰ ਨੂੰ ਮਿਲ ਸਕਦੇ ਆ, ਇੱਕ ਆਪਾਂ ਸੋਚੀਦਾ ਨਹੀਂ ਵੀ ਉਹ ਬੱਚੇ ਜਿਹੜੇ ਪੜ੍ਹਦੇ ਆ, ਸਾਡੇ ਕਾਫੀ ਬੱਚੇ ਲੋਅਰ ਮੇਨਲੈਂਡ ਵਿੱਚ ਪੜ੍ਹ ਜਾਂਦੇ ਪੜ੍ਹਨ, ਜਾਂ ਯੂਨੀਵਰਸਿਟੀ ਆਫ ਵਿਕਟੋਰੀਆ ਦੇ ਵਿੱਚ, ਜਾਂ ਵੈਨਕੂਵਰ ਆਈਲੈਂਡ ਯੂਨੀਵਰਸਿਟੀ ਦੇ ਵਿੱਚ, ਅਤੇ ਉਹਨਾਂ ਦਾ ਦੇਖੋ ਵੀ ਕਿੰਨਾ ਉਹਨਾਂ ਦੇ ਉੱਪਰ ਵੀ ਫਿਰ ਅਸਰ ਪੈ ਜਾਂਦਾ ਖਰਚੇ ਦਾ। ਸੋ ਕਈ ਤਰੀਕੇ ਨਾਲ ਇਹ ਫਿਰ ਇੱਕ ਵਾਰੀ ਫਿਰ ਜਿਹੜਾ ਮਿਡਲ ਕਲਾਸ ਇਨਸਾਨ ਆ ਉਹਦੀ ਕਾਫੀ ਮਦਦ ਕਰੂਗਾ। ਫਸਟ ਨੇਸ਼ਨ ਦੀ ਹਮੇਸ਼ਾ ਹੀ ਲੋਕ ਗੱਲ ਕਰਦੇ ਆ ਕਿ ਬਹੁਤ ਸਾਰੀਆਂ ਸਰਕਾਰਾਂ ਨੇ ਉਹਨੂੰ ਦੱਬ ਕੇ ਕੁਚਲ ਕੇ ਰੱਖ ਦਿੱਤਾ, ਇਸ ਬਜਟ ਦੇ ਵਿੱਚ ਫਸਟ ਨੇਸ਼ਨ ਨੂੰ ਬਚਾਉਣ ਵਾਸਤੇ ਕੁਛ ਹੋਇਆ ਜਾਣਾ ਜੀ? ਇਸ ਬਜਟ ਦੇ ਵਿੱਚ ਜਦੋਂ ਤੁਸੀਂ ਬਜਟ ਪੜੋਗੇ, ਜਿਹੜਾ ਵੀ ਸੈਕਸ਼ਨ ਬਜਟ ਦਾ ਹੈਗਾ ਆ, ਹਰੇਕ ਦੇ ਵਿੱਚ ਫੋਕਸ ਫਸਟ ਨੇਸ਼ਨ ਦੇ ਉੱਪਰ ਆ। ਜਿਸ ਤਰ੍ਹਾਂ ਸਾਡੀ ਕੈਬਨਿਟ ਦੇ ਵਿੱਚ ਹਰੇਕ ਮਿਨਿਸਟਰ ਦੀ ਮੈਂਡੇਟ ਲੈਟਰ ਵਿੱਚ ਟਰੂਥ ਐਂਡ ਰੀਕਨਸਲੀਏਸ਼ਨ ਐਂਡ UN ਡ੍ਰਿਪ ਹੈਗਾ ਆ, ਜਿਹੜਾ ਵੀ ਫੈਸਲਾ ਅਸੀਂ ਕਰੀਦਾ ਇਸ ਨਜ਼ਰੀਏ ਨਾਲ ਦੇਖੀਦਾ ਆ, UN ਡ੍ਰਿਪ ਐਂਡ ਟਰੂਥ ਐਂਡ ਰੀਕਨਸਲੀਏਸ਼ਨ। ਉਸ ਤਰ੍ਹਾਂ ਹੀ ਤੁਸੀਂ ਹਾਊਸਿੰਗ ਦੇਖੋ ਉੱਥੇ ਵੀ, ਚਾਈਲਡ ਕੇਅਰ ਦੇਖੋ ਉੱਥੇ ਵੀ, ਮੈਂਟਲ ਹੈਲਥ ਦੇਖੋ ਉੱਥੇ ਵੀ ਬਜਟ ਵਿੱਚ ਪਾਉਂਗੇ, ਓਪੀਓਇਡ ਕ੍ਰਾਈਸਿਸ ਉੱਥੇ ਵੀ, ਯੂਥ ਲਈ ਉੱਥੇ ਵੀ। ਅਤੇ ਸਭ ਤੋਂ ਜ਼ਿਆਦਾ ਖੁਸ਼ੀ ਹੋਈ ਮੈਨੂੰ, ਕਰਕੇ ਆਪਾਂ ਨੂੰ ਪਤਾ ਆ ਵੀ ਕਿੰਨਾ ਇੰਪੋਰਟੈਂਸ ਹੈਗੀ ਆ ਸਾਡੀ ਮਾਂ ਬੋਲੀ ਦਾ, ਲੈਂਗੁਏਜ, ਮਦਰ ਟੰਗ, ਮਦਰ ਟੰਗ ਦਾ। ਅਤੇ ਉਹ $50 million ਇਨਵੈਸਟਮੈਂਟ, ਅੱਛਾ ਜੀ, ਟੂ ਸੇਵ ਫਸਟ ਨੇਸ਼ਨਸ ਮਦਰ ਟੰਗ। ਸਾਡੇ ਸੂਬੇ ਦੇ ਵਿੱਚ ਸਭ ਤੋਂ ਜ਼ਿਆਦਾ 203 ਡਿਫਰੈਂਟ ਫਸਟ ਨੇਸ਼ਨਸ ਰਹਿੰਦੇ ਨੇ, ਅਤੇ ਲੈਂਗੁਏਜਿਸ ਵੀ ਬਹੁਤ ਹੈਗੀਆਂ ਆ, ਉਹਨਾਂ ਦੇ ਵਿੱਚੋਂ 22 ਲੈਂਗੁਏਜਿਸ ਹੈਗੀਆਂ ਆ ਜਿਹੜੀਆਂ ਖਤਰੇ 'ਤੇ ਆ, ਅੱਛਾ ਜੀ, ਅਤੇ 3 ਹੈਗੀਆਂ ਜਿਹੜੀਆਂ ਐਨ ਖਤਮ ਹੋਣ ਵਾਲੀਆਂ ਆ। ਅੱਛਾ ਜੀ, ਹੁਣ ਅੱਜ ਦੀ ਕੰਪਿਊਟਰ ਟੈਕਨੋਲੋਜੀ ਨਾਲ ਯੂਜ਼ ਕਰਕੇ, ਡਿਜੀਟਲ ਟੈਕਨੋਲੋਜੀ ਦੇ ਨਾਲ ਜਿਹੜੇ ਬਜ਼ੁਰਗ ਹੈਗੇ ਉਹਨਾਂ ਨਾਲ ਬੈਠ ਕੇ ਸਟੋਰੀਜ਼ ਰਿਕਾਰਡ ਕਰਕੇ ਲੈਂਗੁਏਜ ਸੰਭਾਲ ਸਕਦੇ ਹਾਂ, ਅਤੇ ਗਾਂ ਉਹਦੇ 'ਤੇ ਫੋਕਸ ਹੋਊਗੀ। UBC, SFU ਇਹਨਾਂ ਨੇ ਕਾਫੀ ਕੰਮ ਕੀਤਾ ਇਸ ਏਰੀਆ ਦੇ ਵਿੱਚ। ਅਤੇ ਜਦੋਂ ਇਸ ਤਰ੍ਹਾਂ ਦੇ ਅਨਾਊਂਸਮੈਂਟ ਹੁੰਦੇ ਆ ਨਾ, ਜਦੋਂ ਮੈਂ ਆਪਣਾ ਅਨਾਊਂਸਮੈਂਟ ਮਿਨਿਸਟਰੀ ਦਾ ਵੀ ਕੀਤਾ ਸੀ, ਥੋੜ੍ਹਾ ਵੀ ਚਿਰ ਹੋ ਗਿਆ ਆ,
ਜਦੋਂ ਮੈਂ ਕਰਦੀ ਸੀਗੀ ਵੀ ਡਿਜੀਟਲ ਇਕਨੋਮੀ ਦੀ ਤੇ ਫਰਸਟ ਨੇਸ਼ਨ ਨੇ ਇਹ ਗੱਲ ਕਹੀ ਇਹਦੇ ਨਾਲ ਅਸੀਂ ਆਪਣਾ ਬੱਚੇ ਆਪਣਾ ਹੈਰੀਟੇਜ ਆਪਣਾ ਕਲਚਰ ਸੰਭਾਲ ਸਕਦੇ ਹਾਂ ਤੇ ਮੈਨੂੰ ਪਤਾ ਆ ਵੀ ਜਿਹੜੇ ਲਫ਼ਜ਼ ਜਿਹੜੀ ਮਤਲਬ ਮੈਨੂੰ ਪੰਜਾਬੀ ਵਿੱਚ ਮਹਿਸੂਸ ਹੁੰਦਾ ਜਦੋਂ ਮੈਂ ਪੰਜਾਬੀ ਬੋਲਦੀ ਹਾਂ ਉਹ ਮੇਰੀ ਇੰਗਲਿਸ਼ ਜਿੰਨੀ ਮਰਜ਼ੀ ਵਧੀਆ ਹੋ ਜਾਵੇ ਉਹ ਮੈਂ ਉਹਨਾਂ ਲਫ਼ਜ਼ਾਂ ਦੇ ਨਾਲ ਮਹਿਸੂਸ ਨਹੀਂ ਕਰ ਸਕਦੀ ਕਰਕੇ ਜਿਹੜੀ ਸਾਡੀ ਮਾਂ ਬੋਲੀ ਹੁੰਦੀ ਆ ਉਹਦੇ ਨਾਲ ਸਾਡੀ ਹਿਸਟਰੀ ਸਾਡੀਆਂ ਜੜ੍ਹਾਂ ਸਾਡੀ ਹੈਰੀਟੇਜ ਸਾਡਾ ਪਿਛੋਕਾ ਸਭ ਕੁਛ ਜੁੜਿਆ ਆ ਤੇ ਫਰਸਟ ਨੇਸ਼ਨਸ ਲਈ ਲੈਂਗੁਏਜ ਸਰਵਾਈਵਲ ਲੈਂਗੁਏਜ ਰਿਵਾਈਵਲ ਸਭ ਤੋਂ ਵੱਡੀ ਚੀਜ਼ ਹੈਗੀ ਆ ਜੇ ਉਹਨਾਂ ਨੇ ਆਪਣਾ ਕਲਚਰ ਸੰਭਾਲਣਾ ਆ ਤੇ ਇਹਦੇ ਲਈ ਗਰਵ ਹੈਗਾ ਆ ਵੀ ਸਾਡੀ ਸਰਕਾਰ ਨੇ ਉਹਨੂੰ ਪਹਿਰ ਦਿੱਤੀ ਆ ਤੇ ਪਹਿਲੀ ਵਾਰੀ $50 million ਉਹਦੇ ਵਿੱਚ ਇਨਵੈਸਟਮੈਂਟ ਹੋਊਗੀ ਜੀ ਮਿਨਿਸਟਰ ਲਗਭਗ ਆਪਾਂ ਆਖਰੀ ਮੰਜ਼ਿਲ ਵੱਲ ਵੱਧਦੇ ਜਾ ਰਹੇ ਹਾਂ ਬਹੁਤ ਸਾਰੀਆਂ ਹੋਰ ਵੀ ਗੱਲਾਂ ਹੋਣਗੀਆਂ ਜਿਹੜੀਆਂ ਤੁਸੀਂ ਦਰਸ਼ਕਾਂ ਦੇ ਨਾਲ ਸਾਂਝੀਆਂ ਕਰਨੀਆਂ ਚਾਹੁੰਦੇ ਹੋਵੋਗੇ ਕਿ ਬਜਟ ਦੇ ਵਿੱਚ ਆਹ ਵੀ ਹੈ ਬਜਟ ਦੇ ਵਿੱਚ ਆਹ ਵੀ ਹੈ ਬਜਟ ਵਿੱਚ ਆਹ ਵੀ ਸੀ ਆਹ ਨਹੀਂ ਪਾਇਆ ਕਿਉਂ ਨਹੀਂ ਪਾਇਆ ਅਖੀਰ ਦੇ ਵਿੱਚ ਉਹ ਕਿਹੜੀਆਂ ਗੱਲਾਂ ਨੇ ਜੀ ਦੇਖੋ ਮੈਂ ਤਾਂ ਕਹੂੰਗੀ ਮੇਰੀ ਫੇਸਬੁੱਕ ਤੇ ਜਾਵੋ ਗਵਰਨਮੈਂਟ ਵੈਬਸਾਈਟ ਤੇ ਜਾਵੋ ਬਜਟ ਦਾ ਸਭ ਕੁਛ ਉੱਥੇ ਲਿਖਿਆ ਆ ਦੱਸਣ ਲਈ ਬਹੁਤ ਕੁਛ ਹੈਗਾ ਕਰਕੇ ਕਿਤਾਬ ਬਜਟ ਬੁੱਕ ਇਜ਼ ਦਿਸ ਫੈਕ ਪਰ ਮੈਂ ਤਾਂ ਇਹ ਹੀ ਕਹੂੰਗੀ ਲੋਕਾਂ ਨੇ ਬਹੁਤ ਡਰਾਉਣ ਨੂੰ ਕੁਛ ਕਰਨਾ ਕੋਸ਼ਿਸ਼ ਕਰਨੀ ਆ ਵੀ ਇਸ ਬਜਟ ਨਾਲ ਆਹ ਹੋ ਜਾਊਗਾ ਆਹ ਹੋ ਜਾਊਗਾ ਵੀ ਇੰਨਾ ਪੈਸਾ ਖਰਚ ਹੋ ਗਿਆ ਆ ਜੇ ਉਹ ਪੈਸਾ ਖਰਚ ਹੋਇਆ ਆ ਉਹ ਤੁਹਾਡਾ ਪੈਸਾ ਖਰਚ ਹੋਇਆ ਤੁਸੀਂ ਪਹਿਲਾਂ ਟੈਕਸਿਸ ਦਿੱਤੇ ਆ ਇਸ ਵੇਲੇ ਤੁਹਾਡੇ ਕੋਲ ਉਹ ਸਰਕਾਰ ਹੈਗੀ ਆ ਜਿਹੜੀ ਉਹ ਪੈਸੇ ਖਰਚ ਰਹੀ ਆ ਸਹੂਲਤਾਂ ਲਈ ਜਿਹੜਾ ਬ੍ਰਿਟਿਸ਼ ਕੋਲੰਬੀਅਨਸ ਨੂੰ ਫਾਇਦਾ ਹੋਵੇ ਇਸ ਬਜਟ ਦੀ ਇਨਵੈਸਟਮੈਂਟ ਦੇ ਨਾਲ ਹਸਪਤਾਲ ਬਣਨਗੇ ਸਕੂਲ ਬਣਨਗੇ ਟੀਚਰਸ ਹਾਇਰ ਹੋਣਗੀਆਂ ਨਰਸਿਸ ਆਉਣਗੇ ਡਾਕਟਰਸ ਆਉਣਗੇ ਚਾਈਲਡ ਕੇਅਰ ਸੈਂਟਰਸ ਆਉਣਗੇ ਬ੍ਰਿਜਸ ਬਣਨਗੀਆਂ ਅਤੇ ਨਾਲੋ ਨਾਲ ਹਾਈਵੇਜ਼ ਵੀ ਬਣਨਗੇ ਬਹੁਤ ਕੁਛ ਇਨਫਰਾਸਟਰਕਚਰ ਬਣੂਗਾ ਉਹਦੇ ਨਾਲ ਇਕਨੋਮਿਕ ਗਰੋਥ ਵੀ ਹੋਊਗਾ ਅਤੇ ਜਦੋਂ ਇਹ ਸਹੂਲਤਾਂ ਆਉਣਗੀਆਂ ਹਾਊਸਿੰਗ ਇੰਪਰੂਵਮੈਂਟ ਆਊਗੀ ਉਹਦੇ ਨਾਲ ਲੋਕ ਪ੍ਰੋਫੈਸ਼ਨਲ ਲੋਕ ਫਿਰ ਇੱਥੇ ਆਉਣ ਨੂੰ ਤਿਆਰ ਹੋ ਜਾਣਗੇ ਅਤੇ ਮੈਂ ਤਾਂ ਇਹ ਹੀ ਕਹੂੰਗੀ ਇਹ ਤੁਹਾਡਾ ਪੈਸਾ ਆ ਤੁਹਾਡੇ ਲਈ ਹੀ ਖਰਚ ਹੋ ਰਿਹਾ ਆ ਅਤੇ ਆਪਾਂ ਇਹ ਸੋਚੀਏ ਵੀ ਇਹ ਪੈਸਾ ਇਕਨੋਮਿਕ ਇਨਵੈਸਟਮੈਂਟ ਵੀ ਆ ਸਾਡੇ ਆਉਣ ਵਾਲੀ ਪੀੜ੍ਹੀ ਲਈ ਵੀ ਇਨਵੈਸਟਮੈਂਟ ਹੈਗਾ ਆ ਸਾਡੇ ਬਜ਼ੁਰਗਾਂ ਦੇ ਵਿੱਚ ਵੀ ਇਨਵੈਸਟਮੈਂਟ ਹੈਗਾ ਉਹਨਾਂ ਲਈ ਵੀ ਕਾਫੀ ਸਹੂਲਤਾਂ ਹੈਗੀਆਂ ਆ ਕਰਕੇ ਸਾਨੂੰ ਪਤਾ ਪਿਛਲੇ 16 ਸਾਲਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਸਾਡੇ ਬਜ਼ੁਰਗ ਸੀਨੀਅਰਸ ਹੋਮ ਵਿੱਚ ਰਹਿ ਰਹੇ ਨੇ ਬਹੁਤ ਸਹੂਲਤਾਂ ਹੈਗੀਆਂ ਪਰ ਉਹ ਸਹੂਲਤਾਂ ਐਸੀਆਂ ਆ ਜਿਹਦੇ ਨਾਲ ਇੱਥੇ ਕੰਮ ਵਧਣਗੇ ਉਹਦੇ ਨਾਲ ਗਵਰਨਮੈਂਟ ਨੂੰ ਟੈਕਸ ਵੀ ਹੋਰ ਆਊਗਾ ਅਤੇ ਉਹਦੇ ਨਾਲ ਉਹ ਜਿਹੜਾ ਖਜ਼ਾਨਾ ਅਸੀਂ ਖਰਚ ਰਹੇ ਹਾਂ ਉਹ ਫਿਰ ਭਰ ਹੋ ਜਾਂਦਾ ਆ ਤਾਂ ਇਸ ਕਰਕੇ ਤੁਹਾਡੀ ਬਜਟ ਆ ਤੁਹਾਡਾ ਪੈਸਾ ਆ ਤੁਹਾਡੇ ਲਈ ਹੀ ਖਰਚ ਹੋ ਰਿਹਾ ਆ ਅਤੇ ਮੈਨੂੰ ਆਸ ਹੈਗੀ ਆ ਅੱਜ ਤੱਕ ਤਾਂ ਜਿਹਦੇ ਨਾਲ ਵੀ ਗੱਲ ਹੋਈ ਆ ਸਾਰੇ ਖੁਸ਼ ਆ ਵੀ ਇਹ ਬਜਟ ਦਾ ਆਮ ਇਨਸਾਨ ਦੇ ਆਮ ਇਨਸਾਨ ਨੂੰ ਫਾਇਦਾ ਹੋ ਰਿਹਾ ਆ ਪਰ ਮੈਂ ਤੁਹਾਨੂੰ ਜ਼ਰੂਰ ਕਹੂੰਗੀ ਆਓ ਮੇਰਾ ਔਫਿਸ 64-144 ਉੱਥੇ ਪਲਾਜ਼ੇ ਦੇ ਵਿੱਚ ਹੈਗਾ ਆ ਆਓ ਸਾਨੂੰ ਆ ਕੇ ਮਿਲੋ ਦੱਸੋ ਹੋਰ ਜੇ ਗਾਂਹ ਕੋਈ ਮੁਸ਼ਕਲਾਂ ਹੈਗੀਆਂ ਉਹ ਵੀ ਸਾਡੇ ਮੂਹਰੇ ਰੱਖੋ ਜਿਸ ਤਰ੍ਹਾਂ ਸਾਡਾ ਪ੍ਰੀਮੀਅਰ ਕਹਿੰਦਾ ਹੁੰਦਾ ਆ ਅਤੇ ਮੈਂ ਕੈਰੋਲ ਜੇਮਸ ਨੂੰ ਵੀ ਇਸ ਵਕਤ ਐਕਨੋਲੇਜ ਕਰਨਾ ਚਾਹੁੰਦੀ ਹਾਂ ਸਾਡੇ ਕੋਲ ਸਭ ਤੋਂ ਵਧੀਆ ਅਤੇ ਮਜ਼ਬੂਤ ਫਾਈਨਾਂਸ ਮਿਨਿਸਟਰ ਹੈਗਾ ਆ ਪ੍ਰੀਮੀਅਰ ਜਿਸ ਤਰ੍ਹਾਂ ਕਹਿੰਦਾ ਹੁੰਦਾ ਆ ਵੀ ਹੈਵ ਓਨਲੀ ਜਸਟ ਬਿਗਨ ਇਹ ਤਾਂ ਸ਼ੁਰੂਆਤ ਆ ਹਾਲੇ ਬਹੁਤ ਕੁਛ ਕਰਨ ਵਾਲਾ ਆ ਸਾਡੇ ਬੱਚਿਆਂ ਲਈ ਸਾਡੇ ਬਜ਼ੁਰਗਾਂ ਲਈ ਸਾਡੇ ਕੰਮਾਂ ਲਈ ਸਾਡੇ ਆਉਣ ਵਾਲੇ ਭਵਿੱਖ ਲਈ ਵੀ ਐਸੀ ਇਕਨੋਮਿਕ ਗਰੋਥ ਇੱਥੇ ਹੋਵੇ ਵੀ ਜਿਹੜੇ ਲਈ ਸਾਡੇ ਜਿਹੜੇ ਇੱਥੇ ਰਹਿਣ ਵਾਲੇ ਆ ਉਹਨਾਂ ਨੂੰ ਫਿਰ ਇੱਕ ਵਾਰੀ ਸਵਰਗ ਵਰਗਾ ਲੱਗੇ ਮਿਨਿਸਟਰ ਬਹੁਤ ਸਾਰੀਆਂ ਗੱਲਾਂ ਬਾਤਾਂ ਤੁਸੀਂ ਸਮਾਂ ਕੱਢ ਕੇ ਸਾਡੇ ਦਰਸ਼ਕਾਂ ਨਾਲ ਸਾਂਝੀਆਂ ਕੀਤੀਆਂ ਨੇ ਤੁਹਾਡਾ ਤਹਿ ਦਿਲੋਂ ਧੰਨਵਾਦ ਹੈ ਫਿਰ ਕਿਸ ਦਿਨ ਗੱਲਾਂ ਬਾਤਾਂ ਕਰਾਂਗੇ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਦੋਸਤੋ ਇਹ ਸਨ ਮਿਨਿਸਟਰ ਆਫ ਸਿਟੀਜ਼ਨਸ ਆਨਰੇਬਲ ਜਿਨੀ ਸਿਮਸ ਜਿਨ੍ਹਾਂ ਨੇ ਬਹੁਤ ਸਾਰੀਆਂ ਗੱਲਾਂ ਬਾਤਾਂ ਬਜਟ ਦੇ ਨਾਲ ਸੰਬੰਧਿਤ ਅੱਜ ਦੇ ਪ੍ਰੋਗਰਾਮ ਦੇ ਦੌਰਾਨ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਤੁਹਾਨੂੰ ਸਾਡਾ ਇਹ ਪ੍ਰੋਗਰਾਮ ਕਿਵੇਂ ਲੱਗਿਆ ਇਸ ਦੇ ਲਈ ਤੁਸੀਂ ਆਪਣੀ ਕੀਮਤੀ ਰਾਏ ਸੁਝਾਅ ਗਿੱਲੇ ਸ਼ਿਕਵੇ ਸ਼ਿਕਾਇਤਾਂ ਸਭ ਕੁਝ ਸਾਨੂੰ ਈਮੇਲ ਕਰ ਸਕਦੇ ਹੋ ਅਤੇ ਜਾਂ ਫਿਰ ਫੋਨ ਵੀ ਕੀਤਾ ਜਾ ਸਕਦਾ ਹੈ ਸਮੇਂ ਦੀ ਲਗਭਗ ਸਮਾਪਤੀ ਹੈ ਜਾਣ ਤੋਂ ਪਹਿਲਾਂ ਕਹਿਣਾ ਚਾਹੁੰਦਾ ਜ਼ਿੰਦਗੀ ਜਿੰਦਾ ਦਿਲੀ ਦਾ ਨਾਮ ਹੈ ਕੱਲ੍ਹ ਫਿਰ ਕਿਸੇ ਨਵੇਂ ਅਤੇ ਨਵੇਕਲੇ ਪ੍ਰੋਗਰਾਮ ਨਾਲ ਮੁੜ ਹਾਜ਼ਰ ਹੋਵਾਂਗਾ ਉਦੋਂ ਤੱਕ ਵੇਖਦੇ ਰਹੋ ਪ੍ਰਾਈਮ ਏਸ਼ੀਆ ਤੁਹਾਡਾ ਆਪਣਾ ਤੁਹਾਡੇ ਲਈ ਦਵਿੰਦਰ ਸਿੰਘ ਬੈਨੀਪਾਲ ਨੂੰ ਆਗਿਆ ਦਿਓ ਸਤਿ ਸ਼੍ਰੀ ਅਕਾਲ ਪ੍ਰਾਈਮ ਏਸ਼ੀਆ ਟੀਵੀ ਦਿਲ ਦੀਆਂ ਗਹਿਰਾਈਆਂ 'ਚੋਂ ਆਪ ਸਭ ਵੱਲੋਂ ਦਿੱਤੇ ਪਿਆਰ ਲਈ ਧੰਨਵਾਦੀ ਹੈ ਕਿ ਥੋੜ੍ਹੇ ਜਿਹੇ ਸਮੇਂ ਵਿੱਚ ਹੀ ਤੁਸੀਂ ਸਾਨੂੰ ਘਰ ਘਰ ਦੀ ਪਸੰਦ ਬਣਾ ਦਿੱਤਾ ਹੈ।
ਅਜਿਹੇ 'ਚ ਅਸੀਂ ਪਹਿਲਾਂ ਨਾਲੋਂ ਵੀ ਜ਼ਿਆਦਾ ਮਿਹਨਤ ਨਾਲ ਹੋਰ ਨਵੇਂ ਪ੍ਰੋਗਰਾਮ ਲੈ ਕੇ ਆ ਰਹੇ ਹਾਂ, ਪਰ ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਹਾਂ। ਸੋ ਯੂਟਿਊਬ 'ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਬੈੱਲ ਦਾ ਬਟਨ ਜ਼ਰੂਰ ਦਬਾਉਣਾ ਤਾਂ ਜੋ ਨਵੇਂ ਪ੍ਰੋਗਰਾਮਾਂ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਇਹਨਾਂ ਪਲੈਟਫਾਰਮਸ 'ਤੇ ਵੀ ਤੁਸੀਂ ਸਾਨੂੰ ਦੇਖ ਸਕਦੇ ਹੋ ਅਤੇ ਇਸ ਦੇ ਨਾਲ ਹੀ ਇਹਨਾਂ ਸਾਰੇ ਪਲੈਟਫਾਰਮਸ 'ਤੇ ਵੀ ਅਸੀਂ ਅਵੇਲੇਬਲ ਹਾਂ ਅਤੇ ਸਾਡਾ ਫੇਸਬੁੱਕ ਪੇਜ ਵੀ ਲਾਈਕ ਕਰਨਾ। ਪ੍ਰਾਈਮ ਏਸ਼ੀਆ ਟੀਵੀ, ਤੁਹਾਡਾ ਆਪਣਾ, ਤੁਹਾਡੇ ਲਈ।